जस टीवी देख रहे हो, मैं केपी सिंह तुहाड़ा स्वागत करता। टू द पॉइंट विच अ जिक्र होवेगा श्रोमणी अकाली दल का, क्योंकि श्रोमणी अकाली दल चो एक वड्डे लीडर ने उहदियां तो अस्तीफा दे दिता, तो अस्तीफा देन तो बाद उन्होंने कुछ आगुआं नूं सियाने किया। तुसीं सुनोगे तो समझ जाओगे असीं कुछ सवाल पुछां कि कीड़ी सियाणप ने उलझाए अकाली। अच्छ बहस क्यों कर रहे हैं? टू द पॉइंट में बहस इसका कर रहे हो क्योंकि ब्रह्मपुरा भी हूँ बाकी हो गया। श्रोमणी अकाली दल एक होर झटका लगे, रणजीत सिंह ब्रह्मपुरा ने पार्टी उद्दे छड़े, सीनियर मीत प्रधान से कोर कमेटी के मैंबर वजों अस्तीफा दिता। हालांकि कुछ चीज़ों को बाकी है, उस बारे सवाल जवाब हो गए जरूर। ब्रह्मपुरा ने उद्दे छड़न पिछे वधदी उम्र का हवाला दिता, तो क्या कि वधदी उम्र है, सेहत है जी उस तरीके की हैगी है, तो हुण उम्र है जी वो इशारे कर रही है। डेरा मुखी की माफ़ी तो बरगाड़ी कांड वाले इशारा भी जरूर किया। अकाली दल का मैंबर बनया रहा, लोग सभा चोण नहीं लड़ांगा, तंज भरे लहजे च सुखबीर ते मजीठिया नूं दस्या सियाने। ते रणजीत सिंह ब्रह्मपुरा ने क्या किया वो सुन लिए। अज तुहानूं इस करके तकलीफ दिती है कि मैं पार्टी दे विच अगे अगूं काम नहीं जिम्मेवारी ना कर सकदा, इस करके मैं सीनियर वाइस प्रैजीडेंट श्रोमणी अकाली दल दे अहुदे तों ते कोर कमेटी दे अहुदे तों मैं अस्तीफा देना पार्टी नूं। अकाली दल मेरे वास्ते मेरी मां पार्टी आ, बहुत वड्डियां कुर्बानियां कीतियां ने, मैं तकरीबन 10-12 साल जेल भी कट्टी आ, ते मैं अकाली दल दे विच बतौर छोटा जिहा सिपाही जिन्ना चिर मैं जींदा मैं कम करदा रहूंगा। खडूर साहब पार्लीमेंट्री हल्के चों अगे मैंबर बनिया सा, हुण मैं पार्लीमेंट का उम्मीदवार नहीं गा, पार्टी जिन्होंने भी टिकट देगी उसकी मदद करूंगा। मतलब तुसीं चोण नहीं लड़ोगे? मैं चोण नहीं लड़ी। हाँ जी बादल साहब नाल गल हुई पहले दिन जदों तुसीं प्रेस कॉन्फ्रेंस कीती सी, 7 तरीक तो पहला बादल नाल 5-7 बार उन्हां दा टैलीफोन आया, कुदरती मैं नहीं उन्हां नूं मिल सकया, बन्नो चन्नो भी कई आए नहीं मिल सके, पर 7 तरीक तो बाद कोई उन्हां दा टैलीफोन नहीं आया। वो जी बादल साहब सियाने ने, बाकी मेरा सरदार सुखबीर सिंह जो साढ़े प्रधान ने वो भी सियाने ने, बिक्रम सिंह मजीठिया बहुत सियाणा वा, अकाली दल चलेगा वधे फुलेगा जी, बहुत सियाने इस करके बहस कर रहे हैं। तो सवाल एक पूछ रहे हैं, सवाल असं यह पूछा कि अकाली दल में रणजीत सिंह ब्रह्मपुरा के अस्तीफा असर के निशाने से की है। इस सवाल से असं चर्चा करा कि खास पैनल साड़ा मौजूद हैगा, उन्होंने तारुफ करा रहे हैं। जंज मनोहर सिंह सीनियर पत्रकार ने ते लंबा तजर्बा है, जंज मनोहर सिंह जी थोड़ा बहुत स्वागत है। अमरजीत सिंह तारनी श्रोमणी अकाली दल तो हैं, सुरजीत सिंह स्वैच कांग्रेस तो हैं, सतबीर सिंह वालिया आम आदमी पार्टी हो, तिना मेहमानों का बहुत स्वागत करते हैं असं। सब तो पहला सवाल अमरजीत सिंह तारनी तुहानूं करना चाहूँगा। तारनी साहब जो पटियाला रैली तो पहला इसे डिबेट च बैठे थे, क्या कि छोटी मोटी गल होंदी रहिंदी है, ये भी छोटी मोटी है? मैं अज भी यही गल कहना, देखो उम्र का जो लिहाज हैगा उदे नाल नाल देखो बहुत सारिया चीज़ा है जिड़िया चेंज आउंदी रहिंदी आ पार्टियां दे विच, और पार्टी एड्डी वड्डी हैगी है। नहीं ब्रह्मपुरा साहब किते तां इशारा कर रहे, बादल साहब भी हुण जिहड़ी एक्टिव पॉलिटिक्स हैगी उन तां पासे हो जांदे। नहीं चलो ये पता नहीं हुण उहनां दे अंदर तां किसे ने पढ़िया नहीं, बादल साहब तां बादल साहब दी जिहड़ी उम्र है उस तों बहुत छोटे है ब्रह्मपुरा साहब। देखो उहनां ने भी अपना पार्टी प्रधान दा उहदा छड के सरदार सुखबीर सिंह बादल जिन्हां ने उस नूं इन्नी वधिया तरीके दे नाल उहदी सेवा निभाई हैगी आ, उहनां ने भी अपना करके उहनां नूं देता सी, ते मैं समझदा कि इहनां नूं मार्गदर्शक मंडल च लै जाओ ना, फिर मार्गदर्शक मंडल दे विच हैगे आ, उन्होंने थोड़े सामने हुण उहदे विच कहा हैगा कि मैं पार्टी दी जिन्नी भी हो सकूगी मदद करदा रहूंगा, पार्टी दे विच रहूंगा मरदे दम तक, मैं अकाली दल दे विच तां लगदा अकाली दल नूं कोई झटका नहीं हैगा। नहीं इस तरह दीआं गल्लां तुहानूं लगदा इह झटका जिहड़ा तुसीं इह एड्डा वड्डी गल बणाई, इन्ना कुछ होण दे बावजूद वी किन्ने कूल तुसीं इस तरीके नाल कह दिंदे। देखो मैं तुहानूं लोकां दे चुणे होए नुमाइंदे आ, उह देखो मैं थोनू ये गल करदा है कि उन्हां दा बेटा भी चुने हुआ नुमाइंदा है, वह मैं नुमाइंदा है वह पार्टी दे, तुसीं तां झटका मंदे जे सेवा कर रहे हो, जे एमपी ओहदे तों एमपी तों अस्तीफा दिंदे हो तां झटका मंदे, जे उहनां दा सपुत्तर ओहदा छड्दा तां झटका मंदे। नहीं नहीं इह गल नहीं हैगी, देखो केपी जी इक दो तरीके दीआं गल्लां हुंदीआं, इक गल इह हुंदी है कि पार्टी दे विच लड़ाई झगड़ा होना उस तों बाद पार्टी नूं छड्ड के जाणा, एक गल यह क्लीयर कह के जाना थोड़े चैनल ते तुसी आप दिखा रहे हैं कि किन्ने वधिया तरीके दे नाल उन्होंने कहा कि मेरी वधदी उम्र करके मैं मेरे लिए मुश्किल है,
मैं पार्लीमेंट की इलेक्शन भी हुण जिहड़ी हैगी है लड़ नहीं सकता इस करके, पर मैं पार्टी की सेवा जिहड़ा भी खडूर साहब हल्के तो इलेक्शन लड़ूगा मैं उहदी मदद करांगा और नाल चलांगा। और तुसीं पिछले टाइम दे विच पार्टी सियाणा कौन है? ਉਹ ਕਹਿੰਦੇ ਵੀ ਸਾਰੇ ਸਿਆਣੇ ਆ। ਦੇਖੋ ਜਿਹੜਾ ਬੰਦਾ ਪਾਰਟੀ ਨੂੰ ਚਲਾਉਂਦਾ ਬਿਲਕੁਲ ਸਿਆਣਾ ਹੈ, ਇਹਦੇ ਚ ਕੋਈ ਡਾਊਟ ਹੀ ਨਹੀਂ ਹੈਗਾ। ਜੇ ਤੁਸੀਂ ਅੱਜ ਜਿਹੜੀ ਗੱਲ ਤੁਸੀਂ ਕਹੋ ਦੀ ਗੱਲ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਨਾ ਟੀਵੀ ਤੇ ਤੁਸੀਂ ਸਾਰਾ ਕੁਝ ਦੇਖਿਆ, ਉਹਨਾਂ ਤਰੀਕਾ ਦੇਖਿਆ ਜਿਹੜੀ ਉਹ ਗੱਲ ਸਿਆਣਪ ਵਾਲੀ ਕਹਿ ਰਹੇ ਸੀ। ਉਹ ਦੇਖੋ ਇਹ ਤਾਂ ਇੱਕ ਕਹਿਣ ਦਾ ਲਹਿਜਾ ਹੈ ਕੇਪੀ ਜੀ, ਤੁਸੀਂ ਇੱਕ ਗੱਲ ਸਮਝ ਲਓ, ਇੱਕ ਘਰ ਚਲਾਉਣਾ ਇੱਕ ਪਾਰਟੀ ਪਰਿਵਾਰ ਦੇ ਮੁਖੀ ਨੂੰ ਔਖਾ ਹੋ ਜਾਂਦਾ, ਪਰ ਇੱਕ ਪਾਰਟੀ ਨੂੰ ਐਡੀ ਵੱਡੀ ਨੂੰ ਸੰਭਾਲਣਾ, ਉਹਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਹੈਗੀਆਂ ਪਰਿਵਾਰ ਦੇ ਵਿੱਚ ਵੀ ਹੋ ਜਾਂਦੀਆਂ। ਜੇ ਇੱਥੇ ਵੀ ਕੋਈ ਗੱਲ ਹੋ ਰਹੀ ਹੈ ਕੋਈ ਪਾਰਟੀ ਲਈ ਹੁਣ ਮਾਝਾ ਸਾਹਮਣਾ ਔਖਾ ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ, ਪਾਰਟੀ ਦੇ ਵਿੱਚ ਉਹਨਾਂ ਦਾ ਬੇਟਾ ਹੀ ਪੂਰਾ ਕੰਮ ਕਰ ਰਿਹਾ। ਅੱਛਾ ਹਾਂ ਬਿਲਕੁਲ। ਸਰਜੀਤ ਸਿੰਘ ਸਵੈਚ, ਕਾਂਗਰਸ ਦੀ ਕੀ ਟਿੱਪਣੀ ਹੈ ਇਸ ਤੇ? ਦੇਖੋ ਹੈ ਤਾਂ ਇਹਨਾਂ ਦਾ ਅੰਦਰੂਨੀ ਮਸਲਾ ਇਹ ਅਕਾਲੀ ਦਲ ਦਾ, ਲੇਕਿਨ ਫਿਰ ਵੀ ਚਲੋ ਹੁਣ ਕਰਨੀ ਪੈਣੀ ਹੈ ਆਪਾਂ ਨੂੰ ਜੋ ਗੱਲ ਚੱਲ ਰਹੀ ਹੈ। ਕਿੰਨੀ ਕੁ ਦੇਰ ਕੋਈ ਆਪਣੀ ਅੰਤਰ ਆਤਮਾ ਦੀ ਅਤੇ ਆਪਣੀ ਜ਼ਮੀਰ ਦੀ ਆਵਾਜ਼ ਨੂੰ ਦਬਾ ਸਕਦਾ? ਕੋਈ ਇਹਦਾ ਕੋਈ ਲਿਮਿਟ ਹੁੰਦੀ ਹੈ? ਅਕਾਲੀ ਦਲ ਦੇ ਵਿੱਚ ਜਿਹੜੇ ਵਿਸਫੋਟ ਨੇ, ਇਹ ਵਿਸਫੋਟ ਸ਼ੁਰੂ ਹੋਏ ਨੇ ਅਜੇ, ਇਹ ਵਿਸਫੋਟ ਉਦੋਂ ਤੀਕਰ ਜਾਰੀ ਰਹਿਣਗੇ ਅਤੇ ਹੋਰ ਵੱਡੇ ਹੁੰਦੇ ਜਾਣਗੇ ਜਿੰਨਾ ਚਿਕਰ ਪਿਓ ਪੁੱਤ ਭੈਣ ਅਤੇ ਭਰਾ ਇਹਨਾਂ ਨੂੰ ਅਕਾਲੀ ਦਲ ਤੋਂ ਲੰਬ ਨਹੀਂ ਕੀਤਾ ਜਾਂਦਾ। ਅਕਾਲੀ ਦਲ ਦੇ ਵਿੱਚ ਨਵੀਂ ਸਫਬੰਦੀ, ਨਵੀਂ ਲੀਡਰਸ਼ਿਪ ਉੱਭਰ ਕੇ ਪੈਦਾ ਨਹੀਂ ਹੁੰਦੀ, ਕਿਉਂਕਿ ਮੈਂ ਇਸ ਗੱਲ ਨੂੰ ਮੰਨਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਚਾਹੇ ਦੇਸ਼ ਦੀ ਜਿਹੜੀ ਆਜ਼ਾਦੀ ਦੀ ਲੜਾਈ ਹੋਵੇ ਜਾਂ ਉਸ ਤੋਂ ਬਾਅਦ ਦੇ ਜਿਹੜਾ ਇਤਿਹਾਸ ਬੜਾ ਸ਼ਾਨਾ ਮੰਨਤਾ ਹੈ, ਸ਼੍ਰੋਮਣੀ ਅਕਾਲੀ ਦਲ ਰਹੇਗਾ। ਲੇਕਿਨ ਸ਼੍ਰੋਮਣੀ ਅਕਾਲੀ ਦਲ 'ਤੇ ਜੋ ਇੱਕ ਪਰਿਵਾਰ ਦਾ ਗਲਬਾ ਹੈਗਾ, ਇਹ ਗਲਬਾ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਾਡਰ ਹੈਗਾ, ਜਿਹੜਾ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਨੇ ਆਪਣੇ ਸਾਰਾ ਜੀਵਨ ਲਾਤਾ, ਖੂਨ ਪਸੀਨਾ ਲਾਤਾ, ਉਹ ਸਮਝਦੇ ਆ ਹੁਣ ਇਸ ਪਰਿਵਾਰ ਨੂੰ ਜਦੋਂ ਤੱਕ ਲਾਂਭੇ ਨਹੀਂ ਕਰਦੇ ਅਸੀਂ ਤਾਂ ਇਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਤੋਂ ਨਾਰਾਜ਼ਗੀ ਹੈ ਸਾਰੀ, ਬਹੁਤ ਵੱਡੀ ਨਾਰਾਜ਼ਗੀ। ਚਾਚਾ ਮਨੋਜ ਸਿੰਘ, ਚਾਚਾ ਮਨੋਜ ਸਿੰਘ ਜੀ, ਤੁਹਾਡਾ ਤਾਂ ਬੜਾ ਲੰਬਾ ਤਜਰਬਾ, ਤੁਹਾਡੀ ਕਲਮ ਬੜਾ ਕੁਛ ਲਿਖਦੀ ਰਹੀ ਹੈ। ਇੱਕ ਸ਼ਬਦ ਉਹਨਾਂ ਨੇ ਕਹੇ ਹੈ, ਸਿਆਣੇ ਨੇ, ਸੁਖਬੀਰ ਵੀ ਸਿਆਣਾ, ਮਜੀਠੀਆ ਵੀ ਸਿਆਣਾ, ਬਾਲਸਰ ਮਜੀਠੀਆ ਬਹੁਤ ਸਿਆਣਾ, ਇਹ ਪ੍ਰਕਾਸ਼ ਸਿੰਘ ਬਾਦਲ ਵੀ ਸਿਆਣੇ, ਇਹ ਜਦੋਂ ਬ੍ਰਹਮਪੁਰਾ ਸਾਹਿਬ ਇਹ ਗੱਲ ਕਹਿਣ ਤਾਂ ਫਿਰ ਕਿਹੜੀ ਸਿਆਣਪ 'ਤੇ ਸਵਾਲ ਚੁੱਕੀ ਅਸੀਂ? ਦੇਖੋ ਗੱਲ ਇਵੇਂ ਹੈ ਵੀ ਸਿਆਣਪ ਤੋਂ ਪਹਿਲੇ ਮੈਂ ਇੱਕ ਗੱਲ ਕਰਨੀ ਚਾਹਾਂਗਾ ਕਿ ਜਿਹੜਾ ਅਕਾਲੀ ਦਲ ਹੈ ਇਹਦੀ ਪਿਛਲੇ ਕੁਝ ਸਾਲਾਂ ਤੋਂ ਸਾਖ ਗਿਰਦੀ ਜਾ ਰਹੀ ਹੈ। ਅਸੈਂਬਲੀ ਇਲੈਕਸ਼ਨਾਂ 'ਚ ਤੁਸੀਂ ਦੇਖਿਆ ਵੀ ਆਪੋਜੀਸ਼ਨ ਦਾ ਉਹਦਾ ਵੀ ਨਹੀਂ ਪ੍ਰਾਪਤ ਕਰ ਸਕੇ ਔਰ ਲੋਕ ਉਹਨਾਂ ਦੇ ਰੱਜ ਕੇ ਵੋਟਾਂ ਪਾਈਆਂ ਅਤੇ ਬੀਜੇਪੀ ਸ਼ਾਇਦ ਅਮਰਿੰਦਰ ਸਿੰਘ ਚੀਫ ਮਿਨਿਸਟਰ ਨਾ ਬਣਦੇ ਜੇ ਦਿੱਲੀ ਤੋਂ ਬੀਜੇਪੀ ਨੂੰ ਆਦੇਸ਼ ਨਾ ਮਿਲਦਾ ਕਿ ਵੀ ਤੁਸੀਂ ਕਾਂਗਰਸ ਨੂੰ ਵੋਟਾਂ ਪਾਓ ਤਾਂ ਜੋ ਆਮ ਆਦਮੀ ਪਾਰਟੀ ਜਿਹੜੀ ਹੈ ਉਹਦਾ ਪੰਜਾਬ 'ਚ ਰਾਜ ਨਾ ਆਏ। ਸੋ ਪਹਿਲੇ ਤਾਂ ਗਈ ਇੰਨੀ ਇਤਿਹਾਸਕ ਪਾਰਟੀ ਦੀ ਆਪੋਜੀਸ਼ਨ ਲੀਡਰਸ਼ਿਪ ਦਾ ਰੁਤਬਾ ਜਿਹੜਾ ਉਹਨਾਂ ਤੋਂ ਖੁੱਸ ਗਿਆ। ਉਸ ਤੋਂ ਬਾਅਦ ਪਾਰਟੀ ਦੇ ਅੰਦਰ ਜਿਹੜੀਆਂ ਗੱਲਾਂ ਕਿ ਤੁਸੀਂ ਅਕਾਲ ਤਖ਼ਤ ਦਾ ਜਥੇਦਾਰ ਵੀ ਸਡਨਲੀ ਬਿਮਾਰ ਹੋ ਗਿਆ, ਹਾਂਜੀ ਉਹ ਵੀ ਕਹਿੰਦੇ ਨੇ ਮੇਰੀ ਸਿਹਤ ਠੀਕ ਨਹੀਂ ਇਸ ਲਈ ਮੈਂ ਰਿਜ਼ਾਈਨ ਕਰ ਰਿਹਾ, ਇੱਕ ਹਫ਼ਤਾ ਪਹਿਲੇ ਕਹਿੰਦੇ ਨਹੀਂ ਮੈਂ ਕੋਈ ਰਿਜ਼ਾਈਨ ਨਹੀਂ ਕਰ ਰਿਹਾ। ਸੋ ਇਹ ਡਿਵੈਲਪਮੈਂਟ ਉਸ ਦਿਨ ਵੀ ਕਿਹਾ ਸੀ ਉਹਨਾਂ ਨੇ, ਇਹ ਡਿਵੈਲਪਮੈਂਟ ਰਿਜ਼ਾਈਨ ਕਰਨ ਵਾਲੇ ਦਿਨ ਵੀ ਕਿਹਾ ਸੀ, ਇਹ ਡਿਵੈਲਪਮੈਂਟ ਸਨ। ਢਿੰਡਸਾ ਸਾਹਿਬ ਨੇ ਵੀ ਕਿਹਾ ਮੇਰੀ ਸਿਹਤ ਅਲਾਓ ਨਹੀਂ ਕਰਦੀ, ਅਕਾਲ ਤਖ਼ਤ ਦੇ ਜਥੇਦਾਰ ਵੀ ਕਹਿ ਰਹੇ ਨੇ ਮੇਰੀ ਸਿਹਤ ਅਲਾਓ ਨਹੀਂ ਕਰਦੀ, ਬ੍ਰਹਮਪੁਰਾ ਜੀ ਵੀ ਕਹਿ ਰਹੇ ਮੇਰੀ ਸਿਹਤ ਅਲਾਓ ਨਹੀਂ ਕਰਦੀ, ਬਲਦੇਵ ਸਿੰਘ ਮਾਖਾ ਨੇ ਵੀ ਕਿਹਾ ਸੀ ਪਹਿਲਾਂ ਕਿਹਾ ਸੀ। ਹੁਣ ਤੁਸੀਂ ਇਹ ਦੇਖੋ ਕਿ ਬਾਦਲ ਸਾਹਿਬ ਤੋਂ ਤੁਰਿਆ ਵੀ ਨਹੀਂ ਜਾ ਰਿਹਾ, ਜਿਹੜੀ ਤੁਸੀਂ ਕਲਿਪਿੰਗ ਦਿਖਾ ਰਹੇ ਹੋ ਉਹਦੇ ਵਿੱਚ ਬਾਦਲ ਸਾਹਿਬ ਨੂੰ ਬੰਦੇ ਦੋ ਬੰਦੇ ਕੁਰਸੀ ਤੋਂ ਉਠਾਉਂਦੇ ਜਾਂ ਫੜ ਕੇ ਚਲਾਉਂਦੇ ਨੇ, ਬਾਦਲ ਸਾਹਿਬ ਦੀ ਇੰਨੀ ਉਮਰ ਹੋ ਗਈ ਹੈ। ਸੋ ਸਵਾਲ ਇਹ ਹੈ ਵੀ ਪਾਰਟੀ ਦੀ ਗਿਰਦੀ ਸਾਖ ਵਿੱਚ ਕਿੱਦੀ ਜ਼ਿੰਮੇਵਾਰੀ ਹੈ ਅਤੇ ਕੀ ਹੋਇਆ? ਹੁਣ ਆਈ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪੱਤਰੇ ਉਹ ਫਾੜ ਕੇ ਸਿੱਟੇ, ਜਿਹੜੀ ਇਨਕੁਆਇਰੀ ਹੋਈ ਉਹਦੇ ਵਿੱਚ ਉਹਨਾਂ ਨੇ ਜਿਹੜੀ ਲਾਇਆ ਉਂਗਲ ਕੀਤੀ ਉਹ ਕੀਤੀ ਅਕਾਲੀ ਦਲ ਦੀ ਲੀਡਰਸ਼ਿਪ 'ਤੇ ਕਿ ਵੀ ਇਹਨਾਂ ਦਾ ਉਹਦੇ ਵਿੱਚ ਹੱਥ ਹੈ। ਤੋ ਇਹਨਾਂ ਦਾ ਡੀ ਜੀ ਪੀ ਜਿਹੜਾ ਸੀਗਾ ਸੈਨੀ, ਉਹਦੇ ਤੋਂ ਇਹਨਾਂ ਨੇ ਕਈ ਗਲਤ ਕੰਮ ਕਰਾਏ, ਜਿਵੇਂ ਵਿਰਕ ਨੂੰ ਵੀ ਅਰੈਸਟ ਕਰਾਇਆ ਉਹਦੇ ਕਰਾਏ ਨੇ ਉਹਨੇ ਇਹਨਾਂ ਨੂੰ। ਤੁਹਾਨੂੰ ਲੱਗਦਾ ਵੀ ਜਸੀ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਹੈ ਜਿਹੜੀ ਉਹ ਅਕਾਲੀ ਦਲ ਨੂੰ ਬਿਮਾਰ ਕਰ ਰਹੀ ਹੈ? ਹਾਂ ਉਹਦੇ ਵਿੱਚ ਸੈਨੀ ਨੇ ਵੀ ਇਹਨਾਂ ਦੇ ਕਹਿਣ 'ਤੇ ਇਹ ਜਿਹੜਾ ਇਹਦੇ 'ਚ ਸੈਨੀ ਦਾ ਵੀ ਹੱਥ ਹੈ, ਇਸ ਲਈ ਸੈਨੀ ਨੇ ਜਿਹੜੀ ਹੈ ਉਹ ਆਪਣੀ ਹਾਈ ਕੋਰਟ ਤੋਂ ਬਿੱਲੀ। ਫਿਰ ਕੀ ਹੋਇਆ ਵੀ ਜਿਹੜੀ ਡਿਬੇਟ ਹੋਈ ਹੈ ਅਸੈਂਬਲੀ ਵਿੱਚ, ਉਸ ਡਿਬੇਟ ਤੋਂ ਅਕਾਲੀ ਲੀਡਰ ਬਹੁਤ ਨਾਰਾਜ਼ ਹੋਏ ਨੇ ਕਿ ਅਕਾਲੀ ਦਲ ਨੇ ਜਸਟਿਸ ਦੀ ਜਿਹੜੀ ਰਿਪੋਰਟ ਰੱਖੀ ਗਈ ਉਹਦੇ 'ਚ ਡਿਬੇਟ 'ਚ ਹਿੱਸਾ ਲੈਣਾ ਚਾਹੀਦਾ ਸੀ,
अकाली दल भज गया असैम्बली चो इस नहीं कोई सियाणप जुड़ी हुई एक छोटा ब्रेक लेना ब्रेक तो वापस आवे अकाली दल हुण किहड़े सियाणे दे भरोसे रहेगा ब्रेक तो वापस आके सवाल जरूर पुछांगे रणजीत सिंह ब्रह्मपुरा दे अस्तीफा अस्तर के निशाने से की है क्योंकि बहुत अहम सवाल है तो इसे बिंदु से असं वापस आवेंगे सतबीर वालिया आम आदमी पार्टी का तो आपका घर विखर पे तुम इन्हें कमेंट करना चाहोगे कि चुप ही बहना अच्छ नहीं देखो आम आदमी पार्टी का कोई ऐसा घर नहीं विखरिया कोई पार्टी छड़ के नहीं गया सारे पार्टी के बिचे हैं अज भी एक बैठक जी चल रही है ते क्योंकि जो मैंने रिपोर्ट मिली वो अकॉर्डिंगली क्योंकि 4 बजे शुरू होनी सी तो दोबारा रीयूनाइट होने की या जो मसले हैं सुलझाने की गल चल रही है तो यह जी कोई गल नहीं किसी ने भी कहे किसी ने भी यह नहीं कहा कि अभी आम आदमी पार्टी छड़ रहे हैं आम आदमी पार्टी तो दूर जा रहे हैं तो फिर दूजी गल रही है अकाली श्रोमणी अकाली दल की मैं फिर उही गल कहूँगा जिवें सवैट साहब ने भी कहा भी चलो जरा घरेलू मसला है सानू उस ज़्यादा इंटरफेयर नहीं करना चाहिए बट उस जी एक मेन क्वेश्चन उठता है कि बादल साहब जिम्मे तुम भी क्वेश्चन किया कि एड्डी उम्र होने तो बाद भी उन्होंने अज तक कभी यह नहीं कहा कि मेरी उम्र हो गई है मैं बीमार रहना है तो मैं पार्टी तो अपने आप में एक साइलेंट मोड च रख रहे हैं कि पार्टी हुण नवे यूथ चलाएंगे या फिर कोई होर चलाएगा कभी उन्होंने नहीं कहा क्यों बाकी ही जिहड़े सीनियर लीडर वह कह रहे हैं देखो बादल साहब ने हमेशा पिछले 20 साल का तुम इतिहास चक लो ट्राई किया कि सुखबीर सिंह बादल जी को प्रमोट किया जाए कई बार उन्होंने सीएम अनाउंस करते करते रह गए वो जानते थे कि वह कैपेबिलिटी हजे सुखबीर सिंह बादल जी पैदा नहीं हुई है कि वह सीएम अनाउंस होण ते वो कैपेबिलिटी सुखबीर बादल दिखा भी रहे ने देखो पटियाला जो रैली हुई पटियाला रैली उन्होंने अपना जो स्पीच शुरू की उन्होंने लफ्ज ही इतों शुरू होए कि साडे बजुर्ग सीनियर लीडर पिता समान सरदार प्रकाश सिंह बादल जी तो जिहड़े स्टेज पर बैठे ने तो इतों ही समझ आता कि क्यों ये जिहड़े सीनियर लीडर ने यह क्यों नहीं भरोसा कर पा रहे सरदार सुखबीर सिंह बादल जी पर उन्होंने कारगुजारी पर क्यों नहीं कर पा रहे क्योंकि हले तक मतलब वो एक जो जिन्होंने कहने वो कैलकुलेशन जी है या फिर जी अपना किमें स्टेज पर संबोधन करना तो अपने पिता जी बारे की गल करनी है ये तक भी हले तक उस कंसैप्ट भी हले तक उन्होंने क्लीयर नहीं कर पा रहे तो पब्लिक तो इंपैक्ट जा रहा नैचुरली बैड इंपैक्ट जाता है पब्लिक सोचती है भी जिहड़े जिहड़े दल का प्रधान इदां दी जिहड़ी मिसअंडरस्टैंडिंग क्रिएट कर रहा है तो वह दल नूं या पार्टी नूं या पब्लिक नूं की बेनीफिट देगा तो इहदा भी कितना ना कितना इंपैक्ट जांदा है मोरओवर जो बरगाड़ी जो इन्होंने जो किया बरगाड़ी तो उत्थे जो बेअदबियां होईयां तो जो गोलीकांड होया उस नहीं कुछ अकाली दल कर पाया वह बहुत भारी तरीके रोस पब्लिक हैगा मैं पिछले हुण वीडियो देख रहा सीगा कि बीबी जगीर कौर जी नूं भी किवें पब्लिक ने घेरिया होया उन्होंने गड्डी जाण नहीं दे रहे तो जगह जगह जो अकाली दल का विरोध हो रहा है वह सारा जिहड़ी देण है वह बादल परिवार की देण है मैं ये नहीं कहूँगा कि समुची अकाली दल की क्योंकि जो रूल कर रहा वो सिर्फ बादल परिवार कर रहा है जो भी यस नो दे डिसीजन सिर्फ बादल परिवार ले रहा है तो मैं लगता है वो जिहड़े गलत डिसीजन तो अज जो टकसाली अकाली है शायद अपने वालों अलग करके तो लगता बादल परिवार के खिलाफ ही गुस्सा सारा हाँ अंदर भी बाहर भी अमृत सारा प्रधानगी का मसला बादल परिवार का मसला देखो मैं वैसे सतवीर वालिया जी और कांग्रेस के जो नुमाइंदे है स्वैस साहब मैं सोच रहा सी भी चलो कोई बंदा गल करे कोई इस तरह के संस्थान से गल कर रहे परिवारवाद की जिहड़ी इन्होंने स्वैस साहब ने शुरू की है जवाहर लाल नहरू तो शुरू हो जाओ उन्हें अपनी कुड़ी प्रमोट किया उन्हें अपने मुंडे प्रमोट किया दो प्रमोट किया दो मुंडिया प्रमोट करने के बाद उन्हें अपने पोते और पोती प्रमोट करना शुरू कर सारी मैं पार्टियां की गल करूंगा पता होना चाहिए भी है अपने वाल भी है सो रह गई हुण पार्टी की गल पार्टी दे विच कांग्रेस दे विच हिस्ट्री चक के देख लो भी किन्ने बार किन्ने मैंबर जिहड़े हैगे अस्तीफा दे दे के निकले पासवान तो लै अपना जिहड़ा सी बॉम्बे वाला उहदे तो लैके अपना सारिआं दी किसे ने तरमूल कांग्रेस बना लिया किसे ने यूनाइटेड कांग्रेस बना ली किसे ने कोई कांग्रेस बना ली देखो शरद पवार की गल कर रहे हैं मैं देखो पार्टियां दे विच टाइम टू टाइम इस तरह दे चेंजेस हो चुके हैं कि नवी पार्टी बन गई है कुछ कर नहीं सारे बंदे और बंदे बिल्कुल नहीं इस तरह की कोई तुसी उन्हां दी तुसी ओ पढ़ी हैगी है सुनी हैगी है देखो अज तक इन्ने दिन हो गए हैं एक भी लफ्ज
ਢੀਂਡਸਾ ਸਾਹਿਬ ਵੱਲੋਂ ਕੋਈ ਇਸ ਤਰ੍ਹਾਂ ਦਾ ਨਹੀਂ ਆਇਆ ਹੈਗਾ, ਜਿਸ 'ਤੇ ਇਹ ਲੱਗਦਾ ਹੋਵੇ ਕਿ ਉਹ ਜਿਹੜੇ ਹੈਗੇ ਆ ਪਾਰਟੀ ਆਪਣੀ ਨਵੀਂ ਬਣਾ ਰਹੇ ਆ, ਜਾਂ ਉਹ ਇਸ ਤਰ੍ਹਾਂ ਦਾ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਮਤਲਬ ਸ਼ੋਅ ਕੀਤਾ ਹੋਵੇ। ਔਰ ਦੂਸਰਾ ਬ੍ਰਹਮਪੁਰਾ, ਦੇਖੋ ਬ੍ਰਹਮਪੁਰਾ ਸਾਹਿਬ ਦਾ ਬੇਟਾ ਹੈਗਾ ਜਿਹੜਾ ਉਹ ਐਮ ਐਲ ਏ ਹੈਗਾ ਸੀ, ਔਰ ਉਹ ਤੋਂ ਬਾਅਦ ਜਿਹੜਾ ਹੈਗਾ ਢੀਂਡਸਾ ਸਾਹਿਬ ਦਾ ਬੇਟਾ ਹੈ ਜਿਹੜਾ ਉਹ ਐਮ ਐਲ ਏ ਹੈਗਾ। ਤੁਸੀਂ ਹੁਣ ਕਿਹਦੀਆਂ ਗੱਲਾਂ ਕਰਦੇ ਆ, ਜੇ ਇੱਕ ਫਾਦਰ ਇੱਕ ਏਜ ਦੇ ਨਾਲ ਜਿਹੜਾ ਹੈਗਾ ਉਹ ਨਹੀਂ ਇੱਕ ਕੰਮ ਕਰ ਸਕਦਾ, ਤੁਸੀਂ ਨਾਲ ਉਹਦਾ ਕੰਪੈਰੀਜ਼ਨ ਬਾਦਲ ਸਾਹਿਬ ਦੇ ਨਾਲ ਕਰਨਾ ਸ਼ੁਰੂ ਕਰ ਦਿੰਦੇ। ਦੇਖੋ ਇੱਕ ਬੰਦਾ ਕੰਮ ਕਰ ਰਿਹਾ, ਇੱਕ ਨਹੀਂ ਕਰਨ ਦਾ ਚਾਹੁੰਦਾ, ਜਾਂ ਸਿਹਤ ਦਾ ਹਵਾਲਾ ਦੇ ਕੇ ਉਹ ਪਿੱਛੇ ਜਾਣਾ ਚਾਹੁੰਦਾ। ਦੇਖੋ ਹੁਣ ਵਾਲੀਆ ਸਾਹਿਬ ਦੀ ਗੱਲ ਹੈਗੀ ਆ, ਹੋਰ ਇਹ ਪਾਸੇ ਨੂੰ ਕਿਤੇ ਬਰਗਾੜੀ ਪਹੁੰਚ ਗਏ, ਕਿਤੇ ਪਹੁੰਚ ਗਏ। ਦੇਖੋ ਕੋਈ ਗੱਲ ਜਿਹੜੀ ਇੰਨੀ ਹੈਗੀ ਆ ਕਿ ਪਰਿਵਾਰ ਦੀ ਗੱਲ ਹੈਗੀ ਆ, ਇੱਕ ਪਰਿਵਾਰ ਵਾਂਗ ਹੀ ਪਾਰਟੀ ਹੁੰਦੀ ਹੈ, ਉਹ ਪਾਰਟੀ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੈਗੀਆਂ, ਟਾਈਮ ਟੂ ਟਾਈਮ ਚੇਂਜਸ ਆਉਂਦੀਆਂ ਰਹਿੰਦੀਆਂ। ਜੇ ਬ੍ਰਹਮਪੁਰਾ ਸਾਹਿਬ ਨੇ ਸਿਹਤ ਦਾ ਹਵਾਲਾ ਦੇ ਕੇ, ਔਰ ਵਿੱਚ ਇਹਨਾਂ ਨੇ ਜਿਹੜੀ ਹੈਗੀ ਆ ਅਕਾਲ ਤਖਤ ਦੇ ਜਥੇਦਾਰ ਦੀ ਗੱਲ ਕਰਦੀ, ਪਾਰਲੀਮੈਂਟ 'ਚ ਨਹੀਂ ਖਰਾਬ ਹੁੰਦੀ ਸਿਹਤ, ਵੱਡੀ ਉਮਰ ਪਾਰਲੀਮੈਂਟ ਤੇ ਇਫੈਕਟ ਨਹੀਂ ਪਾਉਂਦੀ। ਦੇਖੋ ਇਹ ਤਾਂ ਹੁਣ ਉਹ ਦੱਸ ਸਕਦੇ ਹੋ, ਉਹਨਾਂ ਤੋਂ ਉਹ ਦੱਸਣਗੇ, ਹੁਣ ਤੁਸੀਂ ਦੱਸੋਗੇ ਨਹੀਂ ਉਹਨਾਂ ਨੂੰ। ਦੇਖੋ ਇਹ ਤਾਂ ਮੇਰੇ ਸਵਾਲ ਦੇ ਉਹਨਾਂ ਨੂੰ ਡਾਇਰੈਕਟ ਕੁਐਸਚਨ ਕਰ ਸਕਦੇ ਆ ਤੁਸੀਂ। ਦੇਖੋ ਮੈਂ ਇਹ ਸਮਝਦਾ ਹਾਂ ਕਿ ਜੇ ਕੋਈ ਬੰਦਾ ਅਕਾਲੀ ਦਲ ਦਾ ਨਾਰਾ ਕਰ ਲਿਆ, ਅਕਾਲੀ ਦਲ ਕੋਈ ਗੱਲ ਨਹੀਂ ਕਰੂਗਾ ਨਾਲ, ਕਿਹਦੇ ਨਾਲ ਜੀ? ਬ੍ਰਹਮਪੁਰਾ ਸਾਹਿਬ ਨਹੀਂ, ਬਿਲਕੁਲ ਕਰਾਂਗੇ। ਬਾਦਲ ਸਾਹਿਬ ਢੀਂਡਸਾ ਸਾਹਿਬ ਦੇ ਨਾਲ ਪਹਿਲਾਂ ਗੱਲ ਕਰਕੇ ਉਹਨਾਂ ਨੇ ਕਿਹਾ ਕਿ ਮੈਨੂੰ ਬਾਦਲ ਸਾਹਿਬ ਦਾ ਕਿੰਨੇ ਵਾਰ ਫੋਨ ਆਇਆ ਪਰ ਮੈਂ ਮਿਲ ਨਹੀਂ ਸਕਿਆ। ਧਾਰਨੀ ਸਾਹਿਬ ਇੱਕ ਜਵਾਬ ਲੈ ਲਿਓ, ਉਹਨਾਂ ਨੇ ਕਿਹਾ 7 ਤਰੀਕ ਤੱਕ ਕਈ ਵਾਰੀ ਬਾਦਲ ਸਾਹਿਬ ਦੇ ਫੋਨ ਆਏ, ਮੈਂ ਚੱਕ ਨਹੀਂ ਸਕਿਆ, ਕਈ ਵਾਰੀ ਬੰਦੇ ਭੇਜੇ ਮੈਂ ਮਿਲ ਨਹੀਂ ਸਕਿਆ, ਉਸ ਤੋਂ ਬਾਅਦ ਨਾ ਉਹਨਾਂ ਨੇ ਬੰਦੇ ਭੇਜੇ ਨਾ ਮੈਂ ਫੋਨ ਕੀਤਾ। ਇਹਦੀ ਇੰਟੈਂਸ਼ਨ ਕੀ ਹੈ? ਇੰਟੈਂਸ਼ਨ ਇਹ ਹੀ ਹੈ ਉਹ ਕਲੀਅਰਲੀ ਨਾਰਾਜ਼ ਨੇ ਬਾਦਲ ਪਰਿਵਾਰ ਤੋਂ, ਬਾਦਲ ਸਾਹਿਬ ਤੋਂ ਨਾਰਾਜ਼ ਨੇ, ਤਾਂ ਹੀ ਉਹਨਾਂ ਨੇ ਕਈ ਵਾਰੀ ਉਹਨਾਂ ਨੇ ਫੋਨ ਨਹੀਂ ਚੱਕਿਆ, ਤਾਂ ਹੀ ਕਈ ਵਾਰੀ ਬੰਦੇ ਭੇਜੇ ਉਹਨਾਂ ਨੂੰ ਨਹੀਂ ਮਿਲੇ। ਤੇ ਉਹਨਾਂ ਦਾ ਕਹਿਣ ਦਾ ਮਤਲਬ ਇਹੀ ਹੈ ਕਿ ਭਾਈ ਮੇਰੀ ਤੁਹਾਡੇ ਨਾਲ ਹੁਣ ਬਣਨੀ ਨਹੀਂ, ਮੈਂ ਤੁਹਾਡੇ ਤੋਂ ਕੰਪਲੀਟਲੀ ਨਾਰਾਜ਼ ਹਾਂ, ਤੁਹਾਡੀ ਕਾਰਗੁਜ਼ਾਰੀ ਤੋਂ ਨਾਰਾਜ਼ ਹਾਂ। ਆਪਣੇ ਚਾਚਾ ਮਨੋਹਰ ਸਿੰਘ ਜੀ, ਸਿਆਣਪ ਵਾਲਾ ਸਵਾਲ ਮੇਰਾ ਅਜੇ ਬਾਕੀ ਹੈਗਾ। ਦੇਖੋ ਸਵਾਲ ਇਹ ਹੈ ਕਿ ਜਦੋਂ ਇੰਨੇ ਸੀਨੀਅਰ ਲੀਡਰ ਢੀਂਡਸਾ ਸਾਹਿਬ ਜਾਂ ਬ੍ਰਹਮਪੁਰਾ ਪਾਰਟੀ ਦੀਆਂ ਸਾਰੀਆਂ ਅਹਿਮ ਕਮੇਟੀਆਂ ਤੋਂ ਰਿਜ਼ਾਈਨ ਕਰ ਰਹੇ ਨੇ, ਤਾਂ ਉਹਦੇ ਪਿੱਛੇ ਕੋਈ ਖਾਸ ਗੱਲ ਹੈਗੀ ਹੈ? ਬਾਦਲ ਸਾਹਿਬ ਚੱਲ ਕੇ ਗਏ ਢੀਂਡਸਾ ਸਾਹਿਬ ਦੇ ਘਰ, ਵੀ ਤੂੰ ਰੈਜ਼ੀਗਨੇਸ਼ਨ ਵਾਪਸ ਲੈ ਲਓ ਤੁਸੀਂ, ਅਤੇ ਇਹ ਪਹਿਲੀ ਵਾਰੀ ਹੈ ਵੀ ਇੰਨਾ ਦਬੰਗ ਹੋ ਕੇ ਉਹਨਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਮੈਂ ਰੈਜ਼ੀਗਨੇਸ਼ਨ ਨਹੀਂ ਵਾਪਸ ਲੈਣਾ। ਇਹ ਉਹ ਲੀਡਰ ਹੈ ਜਿਹੜੇ ਬਾਦਲ ਸਾਹਿਬ ਨਾਲ ਅੱਖ ਮਿਲਾ ਕੇ ਅੱਖ ਗੱਲ ਨਹੀਂ ਸੀ ਕਰ ਸਕਦੇ ਕਿਸੇ ਜ਼ਮਾਨੇ 'ਚ, ਤੇ ਹੁਣ ਬਾਦਲ ਸਾਹਿਬ ਚੱਲ ਕੇ ਉਹਨਾਂ ਦੇ ਘਰ ਜਾਣ ਤੇ ਉਹਨਾਂ ਨੇ ਰਿਜ਼ਾਈਨ ਨਹੀਂ। ਹੁਣ ਇਹ ਜਿਹੜੀ ਬ੍ਰਹਮਪੁਰਾ ਪਹਿਲੀ ਵਾਰੀ ਗੱਲ, ਹੁਣ ਜਿਹੜੀ ਬ੍ਰਹਮਪੁਰਾ ਸਾਹਿਬ ਆਪ ਜਾਣ ਤੇ ਖਾਲੀ ਹੱਥ ਵਾਪਸ, ਹਾਂ ਜਿਹੜਾ ਬ੍ਰਹਮਪੁਰਾ ਸਾਹਿਬ ਕਹਿ ਰਹੇ ਹੈ ਕਿ ਵੀ ਉਹਨਾਂ ਦਾ ਮੈਨੂੰ 7 ਤਰੀਕ ਤੋਂ ਪਹਿਲੇ ਕਈ ਟੈਲੀਫੋਨ ਆਏ, ਬੰਦੇ ਆਏ, ਮੈਂ ਨਹੀਂ ਮਿਲ ਸਕਿਆ, ਟੈਲੀਫੋਨ ਨਹੀਂ ਲੈ ਸਕਿਆ, ਇਹ ਕਿਵੇਂ ਹੋ ਸਕਦਾ ਵੀ ਬ੍ਰਹਮਪੁਰਾ ਜੀ ਬਾਦਲ ਸਾਹਿਬ ਦਾ ਟੈਲੀਫੋਨ ਨਾ ਲੈਣ? ਸੋ ਹੁਣ ਬਾਦਲ ਸਾਹਿਬ ਨੂੰ ਰਿਅਲਾਈਜੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਬਾਦਲ ਸਾਹਿਬ ਨੂੰ ਸਿਆਣਾ ਲੀਡਰ ਕਿਹਾ, ਫਿਰ ਸੁਖਬੀਰ ਨੂੰ ਸਿਆਣਾ ਕਿਹਾ, ਫਿਰ ਉਹਨਾਂ ਨੇ ਆਪਣਾ ਬਹੁਤ ਵੱਡਾ ਅਟੈਕ ਕੀਤਾ ਮਜੀਠੀਏ 'ਤੇ ਵੀ ਉਹ ਬਹੁਤ ਸਿਆਣਾ, ਇਹ ਸਿਆਣੇ ਹੈ ਤੇ ਉਹ ਬਹੁਤ ਸਿਆਣਾ, ਸੋ ਇਹ ਜਿਹੜਾ ਸਿਆਣਾ ਸ਼ਬਦ ਹੈ ਇਹ ਵਿਅੰਗਾਤਮਕ ਹੈਗਾ ਕਿ ਵੀ ਇਹ ਬਹੁਤ ਸਿਆਣੇ ਹੋ ਗਏ ਨੇ ਤੇ ਪਾਰਟੀ ਤੇ ਹੁਣ ਡੋਲ ਡਰਮ 'ਚ ਹੈ, ਪਾਰਟੀ ਤੇ ਹੇਠਾਂ ਹੀ ਹੇਠਾਂ ਜਾ ਰਹੀ ਹੈ। ਉਹਨਾਂ ਲੀਡਰਾਂ ਨੂੰ ਦੇਖਦਾ ਵੀ ਇਹਨੇ ਇਸ ਲੀਡਰਸ਼ਿਪ ਨਾਲ ਅਸੀਂ ਨਾ ਸੀਟਾਂ ਜਿੱਤ ਸਕਦੇ ਹਾਂ, ਨਾ ਸੁਖੀਬੀਰ ਵਿੱਚ ਉਹਦੀ ਕੈਪੇਬਿਲਿਟੀ ਹੈਗੀ, ਉਹ ਚਾਹੇ ਮੂੰਹ ਨਹੀਂ ਬੋਲਦੇ, ਪਾਰਟੀ ਦਾ ਲੀਡਰ ਪ੍ਰੈਜੀਡੈਂਟ ਤੇ ਸੁਖਬੀਰ ਹੈ। ਇਹ ਬਾਦਲ ਸਾਹਿਬ ਨੂੰ ਇੰਨਾ ਚੈਲੰਜ ਨਹੀਂ ਹੈ ਜਿੰਨਾ ਸੁਖਬੀਰ ਦੀ ਲੀਡਰਸ਼ਿਪ ਨੂੰ ਚੈਲੰਜ, ਯੂਥ ਲੀਡਰਸ਼ਿਪ ਹੈ ਜਿਹੜੀ ਆਪਦੇ ਆਪਣੇ ਯੂਥ ਲੀਡਰਸ਼ਿਪ ਕਹਿੰਦੀ ਹੈ, ਉਹਦੇ ਲਈ ਚੁਣੌਤੀ ਪੇਸ਼ ਕਰ ਰਹੀ ਹੈ। ਚੁਣੌਤੀ ਹੈ, ਮਜੀਠੀਆ ਤੇ ਅਟੈਕ ਕੀਤਾ, ਉਹਨੂੰ ਬਹੁਤ ਸਿਆਣਾ ਕਿਹਾ, ਤੇ ਇਹ ਦੋਨਾਂ ਤੇ ਜੀਜੇ ਸਾਲੇ ਤੇ ਜਿਹੜਾ ਬਹੁਤ ਵੱਡਾ ਅਟੈਕ ਕੀਤਾ ਉਹਨਾਂ ਨੇ, ਇਹਨਾਂ ਨੂੰ ਸਿਆਣਾ ਕਹਿ ਕੇ ਉਹਨਾਂ ਨੇ ਇਹਨੂੰ ਦੁਰਕਾਰਿਆ ਆਪਣੇ ਢੰਗ ਨਾਲ ਲੀਡਰਸ਼ਿਪ। ਉਹ ਜਿਹੜੀ ਸਿਆਣਪ ਦੀ ਗੱਲ ਕਰ ਰਹੇ ਨੇ ਨਾ ਕਿ ਸੁਖਬੀਰ ਸਿੰਘ ਸਿਆਣਾ ਹੈ, ਮਜੀਠੀਆ ਸਿਆਣਾ, ਬਹੁਤ ਸਿਆਣਾ ਹੈ, ਉਹਦਾ ਮਤਲਬ ਕਹਿਣ ਦਾ ਇਹ ਹੈ ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਜੋ ਪੰਥ ਦਾ ਨੁਮਾਇੰਦਾ ਸੀ, ਅੱਜ ਪੰਥ ਦਾ ਦੁਖੀ ਹੈ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ। ਇਹ ਸਿਆਣਪ ਇਹਨਾਂ ਦੀ ਜੇ ਇਸ ਮੁਹਾਣੇ 'ਤੇ ਲਿਆ ਕੇ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਨੇ ਅਤੇ ਮਜੀਠੀਏ ਨੇ ਉੱਥੇ ਖੜ੍ਹਾ ਕਰਤਾ, ਆ ਕੇ ਲੋਕਾਂ ਦੇ ਨੂੰ ਪਿੰਡਾਂ 'ਚ ਵੜਨਾ ਔਖਾ ਹੋਇਆ ਹੈ ਅੱਜ। ਕਿਹੜੀ ਸਿਆਣਪ ਨੇ ਉਲਝਾਇਆ ਅਕਾਲੀ? ਢੀਂਡਸਾ ਬ੍ਰਹਮਪੁਰਾ ਤੋਂ ਬਾਅਦ ਅੱਗੇ ਹੁਣ ਹੋਰ ਕੀ ਹੋਵੇਗਾ? ਸਵਾਲ ਇਹ ਹੈਗਾ, ਕਿਤੇ ਡੁੱਬਦੀ ਬੇੜੀ ਦੇ ਵਿੱਚੋਂ ਛਾਲ ਮਾਰਨ ਲਈ ਤਿਆਰ ਤਾਂ ਨਹੀਂ ਬੈਠੇ? ਪਹਿਲਾਂ ਇਹਨਾਂ ਦੀ ਆਤਮਾ ਨੇ ਆਵਾਜ਼ ਕਿਉਂ ਨਹੀਂ ਦਿੱਤੀ? ਸਵਾਲ ਬਹੁਤ ਮਹੱਤਵਪੂਰਨ ਹੈ ਕਿ ਮੇਰੇ ਤੋਂ ਵਾਪਸ ਆ ਕੇ ਸਵਾਲ ਪੁੱਛਣਾ ਜ਼ਰੂਰ ਹੈ ਕਿ ਅਕਾਲੀ ਦਲ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਦੇ ਅਸਤੀਫਾ ਅਸਤਰ ਦੇ ਨਿਸ਼ਾਨੇ 'ਤੇ ਕੀ ਹੈ? ਚੰਚ ਮਨੋਹਰ ਸਿੰਘ ਜੀ, ਦੇਖੋ ਅਜਨਾਲਾ ਸਾਹਿਬ
ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਨਾਲ ਸੀ, ਸੇਵਾ ਸਿੰਘ ਸੇਖਵਾ ਨਾਲ ਸੀਗੇ, ਅੱਜ ਸੇਵਾ ਸਿੰਘ ਸੇਖਵਾ ਨਾਲ ਨਹੀਂ ਸੀਗੇ, ਉਹਨਾਂ ਨੂੰ ਕੋਈ ਕੰਮ ਸੀਗਾ, ਉਹ ਕਹਿੰਦੇ ਚੰਡੀਗੜ੍ਹ ਆਉਣਾ। ਦੇਖੋ ਇਵੇਂ ਹੁਣ ਕੌਣ ਨਾਲ ਹੈ ਇਸ ਤੋਂ ਬਾਅਦ? ਦੇਖੋ ਇਹ ਕੋਈ ਲੀਡਰ ਨਾਲ ਹੋਵੇ ਜਾਂ ਨਾਲ ਹੋਵੇ ਨਾ ਹੋਵੇ, ਦੋ ਸੀਨੀਅਰ ਲੀਡਰ ਹੈ, ਇੱਕ ਮਾਲਵੇ ਦਾ ਅਤੇ ਇੱਕ ਮਾਝੇ ਦਾ। ਦੋ ਸੀਨੀਅਰ ਲੀਡਰਾਂ ਨੂੰ ਸਿਹਤ ਖਰਾਬੀ ਹੋ ਗਈ ਸਡਨਲੀ, ਹੈਂਜੀ, ਹਾਲੇ ਕਿ ਇਹਨਾਂ ਨੂੰ ਜਿਹੜੀ ਪਾਰਟੀ ਦੇ ਅੰਦਰ ਕਸ਼ਮਕਸ਼ ਚੱਲ ਰਹੀ ਹੈ ਕਿ ਅਕਾਲ ਦੇ ਜਥੇਦਾਰ ਨੇ ਸਾਡੀ ਪਾਰਟੀ ਨੂੰ ਜ਼ੀਰੋ ਕਰਤਾ, ਜਿਹਦੇ ਵਿੱਚ ਕਿ ਸਿਰਸੇ ਵਾਲੇ ਬਾਬੇ ਨੂੰ ਪਹਿਲੇ ਸਜ਼ਾ ਸੁਣਾ ਦਿੱਤੀ, ਉੱਥੇ ਲੜਾਈਆਂ ਕਰਾ ਦਿੱਤੀਆਂ। ਤੁਸੀਂ ਬਲਾਤਕਾਰੀ ਕਹੋ ਤਾਂ ਜ਼ਿਆਦਾ ਬਿਹਤਰ, ਬਲਾਤਕਾਰੀ ਚਲੋ ਬਾਬਾ ਨਾ ਹੀ ਕਹੋ, ਬਾਬਾ ਸਿਰਸੇ ਵਾਲਾ ਬਲਾਤਕਾਰੀ ਬਾਬਾ ਜਿਹੜਾ ਉਹਨੂੰ ਉਹਨਾਂ ਨੇ, ਅੱਛਾ ਉਹਨੂੰ ਉਹਨਾਂ ਨੇ ਕੀ ਕੀਤਾ, ਪਹਿਲੇ ਤਾਂ ਉਹਨੂੰ ਸਜ਼ਾ ਕੀਤੀ ਤਾਂ ਬਾਈਕਾਟ ਕਰੋ ਅਤੇ ਲੋਕ ਮਰਵਾ ਤੇ, ਉੱਥੇ ਲੋਕ ਮਰੇ, ਬਠਿੰਡੇ ਡਿਸਟ੍ਰਿਕਟ 'ਚ ਲੜਾਈਆਂ ਹੋਈਆਂ, ਅਕਾਲੀ ਵਰਕਰ ਮਰੇ, ਸਿੱਖਾਂ ਦੇ ਬੱਚੇ ਮਰੇ, ਫਿਰ ਉਹਨੂੰ ਵੋਟਾਂ ਦੀ ਲੋੜ ਪਈ ਅਤੇ ਨੂੰਹ ਲਈ ਵੀ ਵੋਟਾਂ ਚਾਹੀਦੀਆਂ ਸੀ ਹਰਸਿਮਰਤ ਲਈ, ਬਠਿੰਡੇ 'ਚੋਂ ਉਸ ਸਾਰੇ ਏਰੀਏ 'ਚ ਉਹਨਾਂ ਦਾ ਬਹੁਤ ਜ਼ਿਆਦਾ ਹੋਲਡ ਹੈ, ਫਿਰ ਇਹ ਹੱਥ ਜੋੜ ਕੇ ਬਾਬਾ ਜੀ ਦੇ ਦਰਬਾਰ 'ਚ ਉਹਨਾਂ ਦੇ ਪੈਰੀ ਪੈ ਕੇ ਫਿਰ ਉਹਨਾਂ ਨੂੰ ਪ੍ਰੋਮਿਸ ਕੀਤਾ ਵੀ ਅਸੀਂ ਤੁਹਾਨੂੰ ਵੋਟਾਂ ਪਵਾ ਦਿਓ, ਅਸੀਂ ਤੁਹਾਨੂੰ ਮਾਫ਼ੀ ਦਵਾ ਦਿਆਂਗੇ। ਫਿਰ ਉਹਨਾਂ ਨੂੰ ਉਹਨਾਂ ਨੇ ਕਲੀਨ ਚਿੱਟ ਦੇ ਦਿੱਤੀ, ਉਹ ਤਾਂ ਆਇਆ ਵੀ ਨਹੀਂ ਅਤੇ ਉਹਦੀ ਬਰੀ ਕਰਤਾ। ਜਦੋਂ ਫਿਰ ਪ੍ਰੈਸ਼ਰ ਪਿਆ ਅਤੇ ਫਿਰ ਜਥੇਦਾਰ ਸਾਹਿਬ ਨੇ ਉਹਨੂੰ ਫਿਰ ਕਰਤਾ। ਹੁਣ ਜਿਹੜਾ ਪਾਰਟੀ ਵਿੱਚ ਅਤੇ ਸਿੱਖਾਂ ਵਿੱਚ ਜੋ ਜਥੇਦਾਰ ਦੀ ਜਿਹੜੀ ਸਨਮਾਨ ਸੀਗਾ ਉਹ ਜ਼ੀਰੋ ਹੋ ਗਿਆ, ਲੋਕ ਪਿੰਡਾਂ 'ਚ ਕ੍ਰਿਟੀਸਾਈਜ਼ ਕਰਨ ਲੱਗ ਗਏ ਕਿਉਂਕਿ ਲੋਕ ਬੜੇ ਭਾਵਾਤਮਕ ਤੌਰ 'ਤੇ ਅਕਾਲ ਤਖ਼ਤ ਨਾਲ ਜੁੜੇ ਹੋਏ ਹੈ। ਇਹਨਾਂ ਨੇ ਹੁਣ ਚਾਹੇ ਉਹਦੇ ਤੋਂ ਰਿਜ਼ਾਈਨ ਵੀ ਕਰਵਾ ਦਿੱਤਾ, ਉਹ ਵੀ ਬਿਮਾਰ ਹੈ, ਢੀਂਡਸਾ ਵੀ ਬਿਮਾਰ ਹੈ ਅਤੇ ਬ੍ਰਹਮਪੁਰਾ ਵੀ ਬਿਮਾਰ ਹੈ, ਉਹ ਰਿਜ਼ਾਈਨ ਵੀ ਚਾਹੇ ਕਰਾ ਦਿੱਤਾ ਤਾਂ ਵੀ ਲੀਡਰ ਸੰਤੁਸ਼ਟ ਨਹੀਂ ਹੈਗੇ ਕਿਉਂਕਿ ਰਿਜ਼ਾਈਨ ਤੋਂ ਬਾਅਦ ਬ੍ਰਹਮਪੁਰਾ ਉਹਨਾਂ ਨੇ ਹੁਣ ਸਾਰੀਆਂ ਕੋਰ ਕਮੇਟੀਆਂ। ਜਿਹੜੇ ਸਵਾਲ ਇਹਨਾਂ ਚੰਚਾ ਮਨੋਹਰ ਸਿੰਘ ਰਣ ਚੁੱਕਿਆ, ਮੈਂ ਸਵਾਲ ਇੱਕ ਕਰਨਾ ਚਾਹੁੰਦਾ, ਕੋਈ ਚੰਗਾ ਡਾਕਟਰ ਲੱਭੋ ਨਾ ਕੋਈ, ਅੱਜ ਤਾਂ ਬਹੁਤ ਬਿਮਾਰ ਹੋ ਰਹੇ ਸਾਰਿਆਂ ਦਾ, ਜਿਹੜੇ ਬਿਮਾਰ ਹੋ ਰਹੇ ਤਾਂ ਬਿਮਾਰ ਹੋਰ ਬਹੁਤ ਹੋਣ। ਕੇਪੀ ਜੀ, ਇੱਥੇ ਜਿੰਨੇ ਸਾਰੇ ਵਕਤਾ ਬੈਠੇ ਆ ਨਾ, ਉਹ ਸਾਰੇ ਦੇ ਸਾਰੇ ਡਾਕਟਰ ਹੈ, ਉਹ ਆਪਣੇ ਆਪ ਦਿਲਾਂ ਦੀਆਂ ਜਾਣਦੇ ਆ। ਸਵੈ ਸਾਹਿਬ ਨੇ ਉਹਨਾਂ ਦੇ ਦਿਲ ਦੀ ਕੱਢਤੀ ਵੀ ਅਸਲ ਦਿਲ ਦੇ ਵਿੱਚ ਕੀ ਹੈਗਾ, ਬੋਲੇ ਕੁਛ ਹੋਰ ਹੈ ਅਤੇ ਦਿਲ ਦੇ ਵਿੱਚ ਕੀ ਹੈਗਾ, ਅਤੇ ਚੰਚਲ ਮਨੋਹਰ ਸਿੰਘ ਉਹਨਾਂ ਦੀ ਆਪਣੀ ਸੋਚ ਹੈਗੀ ਹੈ। ਦੇਖੋ ਇਹ ਤਾਂ ਬਹੁਤ ਸਾਰੀਆਂ ਗੱਲਾਂ ਹੈ। ਦੇਖੋ ਕੇਪੀ ਜੀ, ਪਾਰਟੀਆਂ ਦੇ ਵਿੱਚ ਇਹ ਗੱਲਾਂ ਹੋਣੀਆਂ ਸੁਭਾਵਿਕ ਹੈ, ਤੁਸੀਂ ਚਲੋ ਫੋਰ ਦੈਟ ਹੋਣੀਆਂ ਸੁਭਾਵਿਕ ਹੈ। 60 ਸਾਲ ਪਾਰਟੀ 'ਚ ਕੰਮ ਕਰ ਚੁੱਕਿਆ ਬੰਦਾ, ਜਦੋਂ ਅਸਤੀਫਾ ਦਿੰਦਾ ਕਿਹੜੇ ਮਨ ਅਸਤੀਫਾ ਦੇ ਰਿਹਾ, 12 ਸਾਲ ਜੇਲ੍ਹ ਕਹਿੰਦੇ ਨੇ, ਕਿਵੇਂ ਡਿਫੈਂਡ ਕਰ ਲੈਂਦੇ ਹੋ ਤੁਸੀਂ ਇਹਨਾਂ ਚੀਜ਼ਾਂ ਨੂੰ? ਤੁਸੀਂ ਕਹੋ ਨਾ ਪਾਰਟੀ ਵਿੱਚ ਚੀਜ਼ਾਂ ਠੀਕ ਨਹੀਂ ਹੈਗੀਆਂ, ਇਸ ਲਈ ਰਣਜੀਤ ਸਿੰਘ ਬ੍ਰਹਮਪੁਰਾ ਨੇ ਅਸਤੀਫਾ ਦਿੱਤਾ। ਦੇਖੋ ਮੇਰੀ ਗੱਲ ਸੁਣੋ, ਉਹਨਾਂ ਨੇ ਕਿਹਾ ਮੈਂ 12 ਸਾਲ ਜੇਲ੍ਹ ਕੱਟੀ ਹੈ ਪਾਰਟੀ, ਉਹਨਾਂ ਨੇ ਬਿਲਕੁਲ ਕਿਹਾ, ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਮੈਂ ਪਾਰਟੀ ਲਈ ਕੰਮ ਕਰਾਂਗਾ, ਮੈਂ ਪਾਰਟੀ ਦੇ ਵਿੱਚ ਪੈਦਾ ਹੋਇਆ, ਪਾਰਟੀ ਦੇ ਵਿੱਚ ਹੀ ਕਹਿੰਦੇ ਮੈਂ ਆਪਣਾ। ਉਮਰ ਵਧੀ ਹੋਈ ਹੈ, ਕੀ ਕੰਮ ਕਰਨਗੇ ਹੁਣ? ਦੇਖੋ ਇੱਕ ਜਵਾਨ ਬੰਦਾ ਵੀ ਨਹੀਂ ਕੰਮ ਕਰ ਸਕਦਾ, ਇੱਕ ਜਵਾਨ ਬੰਦਾ ਕੰਮ ਕਰਦਾ, ਠੀਕ ਹੈ ਨੀ? ਇਸ ਤਰ੍ਹਾਂ ਹੀ ਬਜ਼ੁਰਗ ਹੋ ਕੇ ਇੱਕ ਬੰਦਾ ਜਿਹੜਾ ਹੈਗਾ ਬਹੁਤ ਕਮਜ਼ੋਰ ਹੋ ਜਾਂਦਾ, ਇੱਕ ਬੰਦਾ ਅਕਾਲੀ ਦਲ ਨੂੰ ਬਜ਼ੁਰਗਾਂ ਦੀ ਲੋੜ ਨਹੀਂ ਹੈਗੀ। ਅਸੀਂ ਕਦੋਂ ਕਿਹਾ? ਸਾਡੀ ਤਾਂ ਧਰੋਹਰ ਹੈ, ਸਾਡੇ ਤਾਂ ਬਹੁਤ ਹੀ ਇਹ ਸਤਿਕਾਰਯੋਗ ਹੈ, ਅਸੀਂ ਹਮੇਸ਼ਾ ਸਤਿਕਾਰ ਕਰਦੇ ਹਾਂ ਇਹਨਾਂ ਦਾ, ਔਰ ਹਮੇਸ਼ਾ ਸਤਿਕਾਰ ਪਾਰਟੀ ਦੇ ਵਿੱਚ ਔਰ ਪਾਰਟੀ ਲੈਵਲ ਤੇ ਕਰਦੇ ਰਹਾਂਗੇ, ਔਰ ਜਦੋਂ ਜਦੋਂ ਵੀ ਇਹਨਾਂ ਦੀ ਲੋੜ ਹੋਊਗੀ ਪਾਰਟੀ ਇਹਨਾਂ ਦੀਆਂ ਸੇਵਾਵਾਂ ਲਊਗੀ। ਲੋੜ ਹੋ, ਦੇਖੋ ਇੱਕ ਗੱਲ ਇਹ ਹੈ, ਜਿਹੜੀ ਪਾਰਟੀ ਇਹਨਾਂ ਲੀਡਰਾਂ ਦੇ ਨਾਲ ਚੱਲਦੀ ਰਹੀ, ਇਹਨਾਂ ਲੀਡਰਾਂ ਨੇ ਖੜੀ ਕੀਤੀ, ਹੁਣ ਪਾਰਟੀ ਇਹ ਕਹਿ ਰਹੀ ਹੈ ਜਦੋਂ ਲੋੜ ਹੋਊਗੀ ਅਸੀਂ। ਦੇਖੋ ਕੇਪੀ ਜੀ, ਚੈਨਲ ਨੂੰ ਮੈਨੂੰ ਇਹ ਲੱਗਦਾ ਵੀ ਸਭ ਤੋਂ ਜ਼ਿਆਦਾ ਮਨ ਦੇ ਵਿੱਚ ਉਹ ਪਿਆ ਵਾ, ਫਿਕਰ ਪਿਆ ਵਾ। ਬਿਲਕੁਲ ਬਿਲਕੁਲ, ਦੇਖੋ ਸਹੀ ਕਹਿ ਰਹੇ ਹੋ, ਦੇਖੋ ਅੱਛਾ ਲੱਗਿਆ ਹੁਣ, ਦੇਖੋ ਮੇਰੀ ਗੱਲ ਸਹੀ ਗੱਲ, ਦੇਖੋ ਚੈਨਲ ਨੂੰ ਬਹੁਤ ਜ਼ਿਆਦਾ ਫਿਕਰ ਪਿਆ ਪਿਆ, ਚੈਨਲ ਨੂੰ ਫਿਕਰ ਨਹੀਂ ਹੈਗਾ, ਮੈਂ ਦੱਸਾਂ ਤੁਹਾਨੂੰ, ਡੇਰਾ ਸਿਰਸਾ ਨਾਲ ਤਾਰ ਤੁਸੀਂ ਜੋੜੇ ਤੇ ਹੁਣ ਸ਼ਾਟ ਮਾਰਦੇ ਪਏ ਆ, ਕਰੰਟ ਕਾਲੀ ਦਲ ਚ ਆ ਗਿਆ ਸਾਰਾ, ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਚਿੰਤਾ ਨਹੀਂ ਹੈਗੀ, ਇਹ ਕਰੰਟ ਦੀ ਗੱਲ ਜਿਹੜੀ ਹੈਗੀ ਆ, ਜੇ ਕਰੰਟ ਵੱਜਣਾ ਹੁੰਦਾ ਤੁਸੀਂ ਸਾਰੇ ਇਕੱਠੇ ਹੋ ਕੇ ਮਾਫੀ ਮੰਗ ਲਓ ਨਾ, ਅਸੀਂ ਮਾਫੀ ਦਿੱਤੀ ਉਸ ਕਰਕੇ ਸਾਰਾ ਪੰਗਾ ਪਿਆ ਵੇ, ਅਸੀਂ ਮਾਫੀ ਮੰਗਦੇ ਸਾਰੇ, ਇਹ ਵੀ ਤੁਹਾਡੇ ਕਹਿਣ ਤੇ ਨਹੀਂ ਮੰਗਣੀ ਹੈਗੀ, ਜੇ ਪਾਰਟੀ ਲੀਡਰ ਹੀ ਕਹਿ ਰਿਹਾ।
ਤਾਰਨੀ ਸਾਹਿਬ ਤੁਹਾਡੇ ਲੀਡਰ ਕਹਿ ਰਹੇ ਆ, ਤੁਸੀਂ ਮੇਰੀ ਗੱਲ ਸੁਣੋ, ਤੁਹਾਡੇ ਲੀਡਰ ਕਹਿ ਰਹੇ ਆ, ਬ੍ਰਹਮਪੁਰਾ ਸਾਹਿਬ ਨੇ ਵੀ ਇਹ ਗੱਲ ਕਹੀ, ਜਥੇਦਾਰ ਅਵਤਾਰ ਸਿੰਘ ਨੇ ਇਹ ਗੱਲ ਕਹੀ, ਮੱਖਣ ਸਿੰਘ ਨੰਗਲ ਜਿਹੜਾ ਕੋਟਪੁਰ ਤੋਂ ਉਹਨਾਂ ਨੇ ਇਹ ਗੱਲ ਕਹੀ, ਸ਼੍ਰੋਮਣੀ ਕਮੇਟੀ ਦੇ ਉਹ ਵੀ ਮੈਂਬਰ ਰਹੇ ਆ, ਬਲਦੇਵ ਸਿੰਘ ਮਾਖਾ ਉਹਨਾਂ ਨੇ ਵੀ ਇਹ ਗੱਲ ਕਹੀ, ਸੁਖਦੇਵ ਸਿੰਘ ਢੀਂਡਸਾ ਨੇ ਵੀ ਇਹ ਗੱਲ ਕਹੀ, ਅਕਾਲ ਤਖ਼ਤ ਦੇ ਜਥੇਦਾਰ ਨੇ ਵੀ ਇਹ ਗੱਲ ਕਹੀ ਆ, ਚੁੱਪ ਚੁੱਪੀ ਤੇ ਇਸ਼ਾਰੇ ਕਰ ਰਹੇ ਆ, ਨਵੇਂ ਕਾਰਜਕਾਰੀ ਜਥੇ ਰਲਾਏ ਆ, ਉਹਨਾਂ ਨੇ ਵੀ ਕਿਹਾ ਕਿ ਮਾਫੀ ਦੇਣਾ ਗਲਤ ਸੀ, ਤੁਸੀਂ ਕਹਿ ਰਹੇ ਹੋ ਚੈਨਲ ਕਹਿ ਰਿਹਾ, ਹੋਰ ਦਾ ਸਬੂਤ ਬੋਲ ਸਕੇ ਤਾਂ ਨਾ, ਇੱਕ ਮਿੰਟ ਠਹਿਰੋ, ਇਹ ਪਾਰਟੀ ਮਾਫੀ ਦੇਣਾ ਗਲਤ ਸੀ ਇਸੇ ਕਰਕੇ ਉਹ ਵਾਪਸ ਲਿਆ ਗਿਆ ਫੈਸਲਾ, ਇਹ ਤਾਂ ਮੰਨਦੇ ਆ ਜਦ ਪਬਲਿਕ ਨੇ ਜਲੂਸ ਕੱਢਿਆ ਫਿਰ ਤੁਹਾਡੇ ਕਹੇ ਤੇ ਕੱਢਣਾ, ਤੁਹਾਡਾ ਬੋਲਦੇ ਨਹੀਂ ਤੁਸੀਂ, ਤੁਹਾਡਾ ਤਾਂ ਜਲੂਸ ਵੈਸੇ ਹੀ ਨਿਕਲਿਆ ਪਿਆ, ਤੁਹਾਡੇ ਤੇ ਨਿਕਲ ਗਿਆ ਟੀਮ ਹੋ ਗਿਆ ਸਾਡੀ ਪਾਰਟੀ ਦਾ ਜੋ ਅੰਦਰੂਨੀ ਮਾਮਲਾ ਹੈਗਾ ਅਲੱਗ ਹੈ, ਤੁਸੀਂ ਅੱਜ ਵੀ ਚੈਨਲ ਤੇ ਦੱਸ ਰਹੇ ਹੋ ਕਿ ਸਾਡੇ ਬੰਦੇ ਜੀ ਪੈਰੀ ਪਏ ਬੈਠੇ ਆ ਉੱਥੇ ਆਪਸ ਦੇ ਵਿੱਚ ਮੀਟਿੰਗ ਕਰ ਰਹੇ ਆ, ਪੈਰੀ ਪਏ ਬੈਠੇ ਆ, ਮੀਟਿੰਗ ਵੀ ਕਰ ਰਹੀ ਹੈ, ਮੀਟਿੰਗ ਦੀ ਗੱਲ ਕਰ ਰਹੀ ਹੈ, ਸਾਡੀ ਨੈਸ਼ਨਲ ਪਾਰਟੀ ਹੈ, ਉਹ ਕਹਿੰਦਾ ਅਸੀਂ ਨਹੀਂ ਮਰਦੇ, ਅਸੀਂ ਕਹਿੰਦਾ ਨਹੀਂ ਸਮਝ ਜਾਂਦੀ, ਉਹ ਵੀ ਉਹ ਮੇਰੀ ਗੱਲ ਸੁਣੋ, ਉਹ ਵੀ ਅਲਾਈਅੰਸ ਬੀਜੇਪੀ ਨਾਲ ਹਰਿਆਣੇ ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ, ਦਿੱਲੀ 'ਚ ਅਸੀਂ ਲੜਾਂਗੇ, ਯੂਪੀ ਦੇ ਵਿੱਚ ਅਸੀਂ ਲੜਾਂਗੇ, ਉਹ ਤੁਹਾਡੀ ਬੀਜੇਪੀ ਅਲਾਈਅੰਸ ਢਾਈ ਦਿਨ ਹੋ ਗਿਆ ਤੁਹਾਨੂੰ ਵਾਲੇ ਆਏ ਨੇ, ਆਪ ਤੇ ਬੀਜੇਪੀ ਅਲਾਈਅੰਸ ਢਾਈ ਦਿਨ ਹੋ ਗਿਆ, ਉਹ ਵੀ ਸਮਝ ਜਾਂਦੀ, 8 16 ਮੰਦੇ ਤੋਂ ਸਮਝ ਜਾਂਦੀ, 70 ਸਾਲ ਪੁਰਾਣੀ ਸਾਡੀ ਤਾਂ ਹੈ ਹੀ 5 ਸਾਲ ਪੁਰਾਣੀ ਸਾਰੀ, 16 ਮੰਦੇ ਤੋਂ ਤੁਸੀਂ ਸਾਹਮਣੇ ਹੋ, ਪੁਰਾਣੀ ਪਾਰਟੀ ਹੈ, 18 ਸਾਲ ਚੜਿਆ ਹੋਇਆ, ਦੇਖੋ ਆਪਾਂ ਇਸ਼ੂ ਜਿਹੜਾ ਹੈਗਾ ਉਹ ਹੈਗਾ ਅਕਾਲੀ ਦਲ ਵਿੱਚੋਂ ਸੀਨੀਅਰ ਲੀਡਰਾਂ ਦਾ ਇਸ ਢੰਗ ਨਾਲ ਚੋਰ ਮੋਰੀ ਚੋਂ ਨਿਕਲ ਕੇ ਅਕਾਲੀ ਦਲ ਦੀ ਚੋਂ ਜਾਣਾ ਜਿਹੜਾ ਇਸ਼ੂ ਹੈਗਾ, ਆਪਾਂ ਉਹਦੇ ਤੇ ਗੱਲ ਕਰੀਏ, ਸਾਨੂੰ ਸਮਝਣਾ ਚਾਹੀਦਾ ਹੈ ਕਿ ਵੀ ਇਹ ਇੱਕ ਸਿੱਖਾਂ ਦੀ ਜਿਹੜੀ ਧਾਰਮਿਕ ਇੰਸਟੀਟਿਊਸ਼ਨ ਹੈ ਉਹਨੂੰ ਵੀ ਇਸ ਪਾਰਟੀ ਨੇ ਸੰਭਾਲਿਆ ਹੋਇਆ, ਔਰ ਅਕਾਲੀ ਦਲ ਆਪਣੇ ਆਪ ਨੂੰ ਕਹਿੰਦਾ ਵੀ ਸਿੱਖਾਂ ਦਾ, ਹਾਲੇ ਕਿ ਸਿੱਖਾਂ ਲਈ ਪਿਛਲੇ 10 ਸਾਲ ਇਹਨਾਂ ਦਾ ਰਾਜ ਰਿਹਾ, ਇਹਨਾਂ ਨੇ ਨਾ ਸਿੱਖਾਂ ਦਾ ਕੁਝ ਕੀਤਾ ਨਾ ਇਹਨਾਂ ਨੇ ਪੰਜਾਬ ਦਾ ਕੁਝ ਕੀਤਾ, ਹੈਂਜੀ ਇੱਕ ਮਨਿਆਰਿਟੀ ਦੀ ਲੀਡਰਸ਼ਿਪ ਅਤੇ ਇਹਨਾਂ ਦੀਆਂ ਸੰਸਥਾਵਾਂ 'ਤੇ ਇਹਨਾਂ ਦਾ ਕਬਜ਼ਾ, ਹੁਣ ਇਹਨਾਂ ਤੋਂ ਲੋਕ ਇਹਨਾਂ ਦੇ ਲੀਡਰ ਬਾਗੀ ਹੋ ਰਹੇ ਨੇ, ਇਸ ਕਰਕੇ ਕਿ ਜੋ ਬਰਗਾੜੀ 'ਚ ਹੋਇਆ ਉਹਦੇ ਵਿੱਚ ਸੁਮੇਧ ਸੈਨੀ ਦਾ ਵੀ ਹੱਥ ਹੈ, ਉਹਦੇ ਥਰੂ ਇਹ ਸਾਰਾ ਕੁਝ ਬਾਦਲ ਸਾਹਿਬ ਅਤੇ ਸੁਖਬੀਰ ਬਾਦਲ ਨੇ ਕਰਾਇਆ ਹੈ, ਸੁਖਬੀਰ ਬਾਦਲ ਨੇ, ਇਹ ਇੱਕ ਇਮਚਿਓਰ ਪੋਲੀਟਿਕਸ ਹੈ ਜਿਹਨੂੰ ਸੁਖਬੀਰ ਬਾਦਲ ਸਮਝ ਨਹੀਂ ਸਕਿਆ, ਕਰਾ ਤਾਂ ਲਿਆ, ਹੁਣ ਜਦੋਂ ਐਕਸਪੋਜ਼ ਹੋਏ ਅਤੇ ਸੁਮੇਧ ਸਿੰਘ ਸੈਨੀ ਨੇ ਤਾਂ ਆਪਣੀ ਬੇਲ ਕਰਾ ਲਈ, ਇਹਨਾਂ ਦੀ ਜਿਹੜੀ ਪਾਰਟੀ ਹੈ ਲੋਕਾਂ ਤੋਂ ਕਿਵੇਂ ਬੇਲ ਕਰਾਏਗੀ, ਲੋਕ ਤਾਂ ਇਹਨਾਂ ਨੂੰ ਹੁਣ ਮਿਲਦੇ ਹੀ ਨਹੀਂ, ਇਹਨਾਂ ਨੂੰ ਕੱਢ ਰਹੇ, ਲੀਡਰ ਪਹਿਲੀ ਵਾਰੀ ਪ੍ਰਕਾਸ਼ ਸਿੰਘ ਬਾਦਲ ਨੂੰ ਜਵਾਬ ਦੇ ਰਹੇ ਨੇ, ਪਹਿਲੀ ਵਾਰੀ ਪ੍ਰਕਾਸ਼ ਸਿੰਘ ਬਾਦਲ ਨੂੰ ਲੋਕ ਅੱਖ ਨਾਲ ਅੱਖ ਮਿਲਾ ਕੇ ਜਵਾਬ ਦੇ ਰਹੇ ਨੇ, ਜਿਹੜੇ ਉਹਨਾਂ ਨੂੰ ਐਂ ਦੂਰੋਂ ਦੂਰੋਂ ਪ੍ਰਣਾਮ ਕਰਦੇ ਸੀ ਕਿ ਬਾਦਲ ਸਾਹਿਬ ਵਰਗਾ ਕੋਈ ਲੀਡਰ ਨਹੀਂ, ਤਾਂ ਇਸ ਲਈ ਪਾਰਟੀ ਦੇ ਅੰਦਰ ਜਿਹੜੀ ਹੈ ਬਹੁਤ ਜ਼ਿਆਦਾ ਉਥਲ ਪੁਥਲ ਹੈ, ਜਿਹਦੀ ਥੋੜ੍ਹੇ ਥੋੜ੍ਹੀਆਂ ਗੱਲਾਂ ਅਤੇ ਥੋੜ੍ਹੇ ਥੋੜ੍ਹੇ ਜਿਹੜੇ ਤਾਕਤਵਰ ਲੀਡਰ ਹਨ ਉਹ ਬਾਹਰ ਆ ਰਹੇ ਅਤੇ ਗੱਲਾਂ ਬਾਹਰ ਆ ਰਹੀਆਂ। ਇਹਦਾ ਕਾਰਨ ਤਾਂ ਕੀ ਹੈ ਜੀ? ਇਹਦਾ ਕਾਰਨ ਹੈਗਾ ਜਿਵੇਂ ਪ੍ਰੋਫੈਸਰ ਸਾਹਿਬ ਬਿਲਕੁਲ ਠੀਕ ਕਿਹਾ, ਸਰਨੋਜ ਸਿੰਘ ਜੀ ਨੇ ਕਿ ਜਿਹੜਾ ਸੁਖਬੀਰ ਜਦੋਂ ਪ੍ਰਧਾਨ ਬਣਿਆ ਜਦੋਂ ਦਾ ਪਾਰਟੀ ਦਾ, ਇਹ ਹੈਗਾ ਸੁਖਬੀਰ ਬੇਸਿਕਲੀ ਬਿਜ਼ਨਸਮੈਨ, ਇਹਨੇ ਬਿਜ਼ਨਸਮੈਨ ਦੀ ਤਰ੍ਹਾਂ ਪਾਰਟੀ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਅਤੇ ਚਲਾਈ, ਇਹਨੇ ਡੇਰੇ ਨਾਲ MOU ਕੀਤਾ, ਮੈਮ ਆਫ ਅੰਡਰਸਟੈਂਡਿੰਗ ਜਿਹੜਾ ਕਹਿੰਦੇ ਨੇ ਇਹਨੂੰ, ਕਿ ਜਿਹੜਾ ਪੰਥ ਤਾਂ ਮੇਰੇ ਕਬਜ਼ੇ 'ਚ ਹੈ ਹੀ ਹੈ, ਉਹ ਤਾਂ ਮੇਰੇ ਝੋਲੀ 'ਚ ਹੈ ਹੀ ਹੈ। ਤੁਸੀਂ ਵੀ ਕੀਤਾ ਸੀ? ਸੁਣ, ਮੈਂ ਗੱਲ ਤੁਹਾਨੂੰ ਬਾਹਰ ਰੱਖਿਆ ਉਹਨਾਂ ਨੇ, ਮੈਨੂੰ ਗੱਲ ਪੂਰੀ ਤੁਹਾਨੂੰ ਬਾਹਰ ਰੱਖਿਆ ਸਵਾਇ ਸਾਹਿਬ, ਤੁਸੀਂ ਇਹ ਨਾ ਕੋਈ ਕੱਲਾ ਉਹਨਾਂ ਨੇ ਕੀਤਾ, ਸਾਰੀ ਸਿਆਸਤ ਨੇ ਕੀਤਾ, ਤੁਸੀਂ ਵੀ ਕੀਤਾ, ਗੱਲ ਪੂਰੀ ਦਿਵਾ ਲੈਂਦੇ ਹੋ, ਫਿਰ ਜੋ ਮਰਜ਼ੀ ਕਹੋ ਬਾਅਦ 'ਚ ਮੌੜ ਦੇ ਸਪੋਰਟ ਵੀ ਲੈ ਜਾਂਦੇ ਨੇ ਉਸ MOU ਥੱਲੇ ਜਿਹੜਾ ਕੀਤਾ ਇਹਨਾਂ ਡੇਰੇ ਨਾਲ, ਉਹਦੇ ਤਹਿਤ ਉੱਥੇ ਬੇਅਦਬੀਆਂ ਹੋਈਆਂ, ਉਹਦੇ ਤਹਿਤ ਜਿਹੜਾ ਹੈਗਾ ਮਾਫੀ ਜਿਹੜੀ ਹੈਗੀ ਆ ਵਾਪ ਉਹ ਦਿੱਤੀ ਗਈ ਇਹਨੂੰ, ਉਸ ਤਹਿਤ MOU ਤਹਿਤ ਡੇਰੇ ਦੀ ਜਿਹੜੀ ਆ ਫਿਲਮ ਰਿਲੀਜ਼ ਹੋਈ, ਬੇਅਦਬੀਆਂ ਹੋਈਆਂ, ਗੋਲੀ ਚੱਲੀ, ਸਾਰਾ ਇਹ ਕੰਮ ਹੋਇਆ ਜਿਹੜਾ, ਅਤੇ ਉਸੇ ਦਾ ਇਹ ਨਤੀਜਾ ਹੈ ਅੱਜ ਕਿ ਜਿਹੜਾ ਮੈਂ ਕਹਿ ਰਿਹਾ ਕਿ ਜਿਹੜਾ ਪੰਥ ਦੇ ਨੁਮਾਇੰਦੇ ਸੀਗੇ ਪੰਥ ਦੇ ਦੁਖੀ, ਉਹ ਦੁਖੀ ਬਣ ਗਏ ਪੰਥ ਦੇ, ਅਤੇ ਇਹ ਸਾਰੇ ਦਾ ਰਿਜ਼ਲਟ ਇਹ ਹੈ ਕਿ ਜਿਹੜਾ ਇਹ ਅਕਾਲੀ ਦਲ ਦਾ ਇੰਨਾ ਨਿਘਾਰ ਅੱਜ ਤੱਕ ਕਦੇ ਨਹੀਂ ਆਇਆ ਹੈਗਾ ਜਿਹਨੇ ਅੱਜ ਬੌਟਮ 'ਤੇ ਆਇਆ ਹੋਇਆ ਇਹ ਲੋਕਾਂ ਦੇ ਨਿਕਾਹ ਵਿੱਚ, ਨਫ਼ਰਤ ਕਰਦੇ ਪਿੰਡਾਂ 'ਚ ਵੱਢ ਨਹੀਂ ਦੇ ਰਹੇ, ਇਹ ਨਫ਼ਰਤ ਹੈ, ਇੰਨੀ ਨਫ਼ਰਤ ਕਦੇ ਨਹੀਂ ਹੋਈ ਹੈ, ਕਦੇ ਨਹੀਂ ਹੋਈ। ਮੈਂ ਨਾ ਸਵੈ ਸਾਹਿਬ ਦੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਵੈਸੇ ਬੜੀ ਹੈਰਾਨੀ ਆਉਂਦੀ ਹੈ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਕੀ ਅਜੀਬ MO ਦੀ ਆ, ਜਿਸ ਤਰ੍ਹਾਂ ਨਾ ਉਹਦੇ ਵਿੱਚ ਇਹ ਡਰਾਫਟ ਇਹਨਾਂ ਨੇ ਕਰਿਆ ਹੁੰਦਾ, MOU ਬਣਿਆ, ਫਲਾਣਾ ਹੋਇਆ, ਟਿਮਕਾ ਹੋਇਆ, ਯੇ ਹੋਇਆ, ਵੋ ਹੋਇਆ, ਗੱਲਾਂ ਕਿਹੜੀਆਂ ਕਰ ਰਹੇ ਹੋ, ਤੁਸੀਂ ਤਾਂ ਯਾਰ ਐਵੇਂ ਵਿੱਚ ਬੋਲੀ ਜਾਂਦੇ ਹੁੰਦੇ ਸੀ, ਸਾਰਾ ਕੁਛ ਕਰਦੇ, ਸਾਰੇ ਸਵਾਲ ਕਰਨਾ ਛੱਡੋ, ਤੁਸੀਂ ਆਮ ਆਦਮੀ ਪਾਰਟੀ ਸਵਾਲ ਨੂੰ ਛੱਡੋ, ਤੁਸੀਂ ਦੱਸੋ ਜਿਹੜਾ 90 ਲੱਖ ਰੁਪਏ ਇਸ਼ਤਿਹਾਰਾਂ ਤੇ ਲਾਇਆ ਵਾਪਸ ਕਰੋ, ਉਹ MOU ਦਾ ਹਿੱਸਾ ਸੀ, ਉਹ ਵੀ MOU ਦਾ ਹਿੱਸਾ ਸੀ,
छेकिया गया ਉਦੋਂ ਤੁਸੀਂ ਕਿੰਨੇ ਕੁ ਨਾਰੇ ਮਾਰੇ ਸੀ ਵੀ ਬਹੁਤ ਚੰਗੀ ਗੱਲ ਕਰੀ ਉਹ ਤੋਂ ਬਾਅਦ ਜੇ ਕਿਸੇ ਕਾਰਨ ਕਰਕੇ ਕਿਸੇ ਉਹਦੇ ਵਸ਼ ਆ ਕੇ ਬੰਦਾ ਮਾਫੀ ਲਈ ਆਉਂਦਾ ਤਾਂ ਇਹ ਪੰਥ ਦੀਆਂ ਰੋਹ ਰੀਤਾਂ ਦੇ ਕਾਰਨ ਦੱਸ ਦੋ ਕਾਰਨ ਯਾਰੋ ਇੱਕ ਮਿੰਟ ਯਾਰ ਬੋਲਣ ਦਾ ਦੇ ਉਹੀਓ ਵਿੱਚ ਛੱਡੀ ਜਾਂਦਾ ਯਾਰ ਕਾਰਨ ਸਾਹਿਬ ਹੁਣ ਵੀ ਇਸ਼ਤਿਹਾਰ ਦੇ ਦੋ ਵੀ ਕਿਉਂ ਰਸੋਏ ਹੋਇਆ ਤੁਹਾਡੇ ਕੋਈ ਗੱਲ ਨਹੀਂ ਦੇ ਦਾਂਗੇ ਇਹ ਤਾਂ ਸਾਡਾ ਆਪਣਾ ਮਤਲਬ ਉਹਦਾ ਤਰੀਕਾ ਹੈਗਾ ਅੱਜ ਦੀ ਜਿਹੜੀ ਡਿਬੇਟ ਸੀ ਉਹ ਇੰਨੀ ਹੈਗੀ ਸੀ 90 ਲੱਖ ਆਪਦੇ ਨਹੀਂ ਬੁਲਾਇਆ ਹੈਗਾ 90 ਲੱਖ ਆਪਦੇ ਨਹੀਂਗੇ ਦੇਖੋ ਇੱਕੋ ਗੱਲ ਸੀ ਉਹ ਗੋਲਕਾਂ ਦੇ ਪੈਸੇ ਸੀਗੇ ਇੱਕੋ ਗੱਲ ਸੀ ਕਿ ਬ੍ਰਹਮਪੁਰਾ ਸਾਹਿਬ ਨੇ ਆਪਣੀ ਸਿਹਤ ਦਾ ਹਵਾਲਾ ਦਿੰਦੇ ਹੋਏ ਰਿਜ਼ਾਈਨ ਕਰਿਆ ਇੰਨੀ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਅਕਾਲੀਆਂ ਦੀ ਲੀਹ ਤੋਂ ਕਿਉਂ ਲੱਥੀ ਹੈ ਬ੍ਰਹਮਪੁਰਾ ਐਕਸਪ੍ਰੈਸ ਬ੍ਰੇਕ ਤੋਂ ਵਾਪਸ ਆ ਕੇ ਆਖਰੀ ਸਵਾਲ ਹੋਵੇਗਾ ਕਿ ਅਕਾਲੀ ਦਲ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਦੇ ਅਸਤੀਫਾ ਅਸਤਰ ਦੇ ਨਿਸ਼ਾਨੇ 'ਤੇ ਕੀ ਹੈ ਚਾਚ ਮਨੋਹਰ ਸਿੰਘ ਜੀ ਇਹ ਪ੍ਰੈਸ਼ਰ ਟੈਕਟਿਕਸ ਤਾਂ ਨਹੀਂ ਕਿਤੇ ਕਿਉਂਕਿ ਉਹਨਾਂ ਦੇ ਜਿਹੜੇ ਸਾਥੀ ਨਾਲ ਉਦੋਂ ਆਏ ਸੀਗੇ ਉਹ ਹਜੇ ਸੋਚ ਰਹੇ ਆ ਵਿਚਾਰ ਰਹੇ ਆ ਉਸ ਤੋਂ ਬਾਅਦ ਮੈਂ ਇੱਕ ਹੋਰ ਨਾਲ ਸਵਾਲ ਵੀ ਜੋੜਨਾ ਚਾਹੁੰਦਾ ਐਸ ਜੀ ਪੀ ਸੀ ਦੇ ਪ੍ਰਧਾਨ ਦੀ ਚੋਣ ਹੋਣੀ ਆ ਸਵਾਲ ਇਹ ਵੀ ਨਾਲ ਜੁੜਿਆ ਹੋਇਆ ਅਕਾਲ ਤਖ਼ਤ 'ਤੇ ਨਵੇਂ ਜਥੇਦਾਰ ਦੀ ਚੋਣ ਹੋਣੀ ਆ ਕਾਰਜਕਾਰੀ ਜਥੇਦਾਰਾਂ ਨੇ ਲਾਤਾ ਉਹ ਸਭ ਚੀਜ਼ਾਂ ਇਸ ਦੇ ਨਾਲ ਜੁੜੀਆਂ ਹੋਈਆਂ ਨਜ਼ਰ ਆਉਂਦੀਆਂ ਕਿ ਨਹੀਂ ਦੇਖੋ ਜਿਹੜਾ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਦਾ ਰੈਜ਼ਿਗਨੇਸ਼ਨ ਹੈ ਉਹ ਇਸ ਪੋਲੀਟਿਕਸ ਨਾਲ ਜੁੜਿਆ ਹੋਇਆ ਨਵਾਂ ਜਿਹੜਾ ਲਾਗ ਆਇਆ ਉਹਦਾ ਵੀ ਪੋਲੀਟਿਕਸ ਜੁੜੀ ਹੋਈ ਹੈ ਪਰ ਜਿਹੜਾ ਇਹ ਰੈਜ਼ਿਗਨੇਸ਼ਨ ਦੇਣਾ ਸਾਰੀਆਂ ਕਮੇਟੀਆਂ ਤੋਂ ਇਹ ਫਾਈਨਲ ਫੈਸਲੇ ਹੈ ਇਹਨਾਂ ਦੇ ਮੈਂ ਢੀਂਡਸਾ ਸਾਹਿਬ ਦੇ ਫੈਸਲੇ ਤੋਂ ਬਾਹਰ ਲਾਉਂਦਾ ਤੁਸੀਂ ਇਸ ਗੱਲ ਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਸਾਨੂੰ ਕਿ ਉਹ ਲੀਡਰ ਜਿਹੜੇ ਬਾਦਲ ਸਾਹਿਬ ਨਾਲ ਅੱਖ ਮਿਲਾ ਕੇ ਗੱਲ ਨਹੀਂ ਸੀ ਕਰਦੇ ਉਹ ਉਹਨਾਂ ਨੂੰ ਜਵਾਬ ਦੇ ਰਹੇ ਨੇ ਉਹਨਾਂ ਦਾ ਟੈਲੀਫੋਨ ਹੀ ਨਹੀਂ ਲੈ ਰਹੇ ਤੁਸੀਂ ਸਾਡਾ ਕੋਈ ਟੈਲੀਫੋਨ ਨਾ ਲਏ ਅਸੀਂ ਔਖੇ ਹੋ ਜਾਂਦੇ ਹਾਂ ਵੀ ਜਿਹਨੂੰ ਦੋ ਵਾਰੀ ਦੋਸਤ ਨੂੰ ਟੈਲੀਫੋਨ ਕੀਤਾ ਬਾਦਲ ਸਾਹਿਬ ਨੇ ਉਹਨੂੰ ਕਿੰਨੇ ਹੀ ਟੈਲੀਫੋਨ ਕੀਤੇ ਲਏ ਬੰਦੇ ਭੇਜੇ ਬੰਦਿਆਂ ਨੂੰ ਨਹੀਂ ਮਿਲਿਆ ਉਹ ਕੀ ਕਹਿਣਾ ਚਾਹੁੰਦਾ ਉਹ ਐਕਸਪੋਜ਼ ਕਰ ਰਿਹਾ ਕਿ ਆਈ ਡੈਮ ਕੇਅਰ ਫੋਰ ਸੱਚ ਏ ਸੀਨੀਅਰ ਲੀਡਰ ਅਕਾਲੀ ਦਲ ਦੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ ਵੀ ਮੈਂ ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ ਚਾਚਾ ਮਨੋਹਰ ਸਿੰਘ ਜੀ ਨਾਲ ਇੱਕ ਸਵਾਲ ਹੋਰ ਵੀ ਜੁੜਦਾ ਜੇ ਮਾਝੇ ਨੂੰ ਜਰਨੈਲੀ ਮਿਲਦੀ ਹੈ ਜੇ ਮਾਝੇ ਨੂੰ ਕੋਈ ਐਵੇਂ ਦਿੱਤੀ ਜਾਂਦੀ ਹੈ ਤੇ ਹੋ ਸਕਦਾ ਇਹ ਚੀਜ਼ਾਂ ਵਾਪਸ ਹੋ ਜਾਣ ਨਹੀਂ ਸਰ ਇਹ ਇਵੇਂ ਨਹੀਂ ਹੋ ਸਕਦਾ ਵੀ ਇਹ ਕੋਈ ਹੁਣ ਜਰਨੈਲੀ ਦਾ ਮਸਲਾ ਹੈ ਇਹ ਮਸਲਾ ਹੈਗਾ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਸੁਖਬੀਰ ਸਿੰਘ ਬਾਦਲ ਦੇ ਹੇਠਾਂ ਕੰਪਲੀਟ ਫੇਲਿਓਰ ਰਹੀ ਹੈ ਉਹਦੇ 'ਚ ਮਾਫੀਆ ਸੈਂਡ ਮਾਫੀਆ ਬਜਰੀ ਮਾਫੀਆ ਡਰੱਗ ਮਾਫੀਆ ਹਾਂਜੀ ਸ਼ਰਾਬ ਦਾ ਮਾਫੀਆ ਸਾਰੇ ਮਾਫੀਏ ਜਿਹੜੇ ਨੇ ਉਹ ਉਹਨਾਂ ਨੇ ਤਰੱਕੀ ਕੀਤੀ ਉਹਨਾਂ ਨੇ ਘੇਰ ਲਿਆ ਪੰਜਾਬ ਨੂੰ ਅਤੇ ਪੰਜਾਬ ਦੀ ਵਿਕਾਸ ਵੀ ਕੋਈ ਨਹੀਂ ਹੋਇਆ ਇਸ ਲਈ ਹੁਣ ਇਹਨਾਂ ਲੀਡਰਾਂ ਨੂੰ ਇਹ ਵੀ ਪਤਾ ਹੈ ਵੀ ਅਸੀਂ ਹੁਣ ਕੀ ਲੋਕਾਂ 'ਚ ਕਿਹੜਾ ਮੂੰਹ ਲੈ ਕੇ ਜਾਵਾਂਗੇ ਵੀ ਅਕਾਲ ਤਖ਼ਤ ਦੀ ਵੀ ਬਦਨਾਮੀ ਹੋ ਗਈ ਹਾਂਜੀ ਤੋ ਸੈਨੀ ਤੋਂ ਇਹਨਾਂ ਨੇ ਇਹ ਗਲਤ ਕੰਮ ਕਰਾਏ ਸੁਮੇਧ ਸਿੰਘ ਸੈਨੀ ਤੋਂ ਹੈਂਜੀ ਸੋ ਹੁਣ ਸਾਰਾ ਕੁਝ ਐਕਸਪੋਜ਼ ਹੋ ਚੁੱਕਾ ਅਸੈਂਬਲੀ 'ਚੋਂ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਭੱਜ ਗਈ ਉਹਨਾਂ ਨੇ ਉੱਥੇ ਬਹਿਸ ਨਹੀਂ ਕੀਤੀ ਬਾਹਰ ਧਰਨੇ ਪੈਰਲਲ ਜੀ ਅਕਾਲੀ ਦਾ ਪੈਰਲਲ ਅਸੈਂਬਲੀ ਚੱਲ ਰਹੀ ਹੈ ਯੂਸੀ ਤੁਸੀਂ ਜਦੋਂ ਕਨਫਰੰਟ ਕਰਨ ਤੋਂ ਇਸ਼ੂ ਨੂੰ ਭੱਜਦੇ ਹੋ ਇਹਦਾ ਮਤਲਬ ਤੁਹਾਡੇ ਦਿਲ ਦੇ ਅੰਦਰ ਕੋਈ ਖੋਟ ਹੈ ਕੋਈ ਭੈ ਹੈ ਕੋਈ ਡਰ ਹੈ ਇਸ ਲਈ ਤੁਸੀਂ ਅਸੈਂਬਲੀ 'ਚ ਨਹੀਂ ਗਏ ਹੁਣ ਤੁਸੀਂ ਚਾਰੋਂ ਪਾਸੋਂ ਘਿਰ ਗਏ ਲੋਕਾਂ ਨੇ ਪਿੰਡਾਂ 'ਚ ਛਿੱਤਰ ਮਾਰਨੇ ਸ਼ੁਰੂ ਕਰਤੇ ਇਹ ਦੋ ਸਿਆਣੇ ਲੀਡਰ ਹੈ ਵੀ ਕਾਹਨੂੰ ਹੁਣ ਛਿੱਤਰ ਖਾਣੇ ਵੀ ਜਿਹੜੀਆਂ ਖੀਰ ਅਤੇ ਪੂੜੇ ਖਾਧੇ ਉਹ ਤਾਂ ਸੁਖਬੀਰ ਅਤੇ ਮਜੀਠੀਆ ਨੇ ਖਾਧੇ ਅਸੀਂ ਕੋਈ ਛਿੱਤਰ ਖਾਈਏ ਇਸ ਲਈ ਉਹ ਇਹਦੇ 'ਚੋਂ ਨਿਕਲ ਬਾਹਰ ਆ ਧਾਰਨੀ ਸਾਹਿਬ ਕਿਤੇ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਲੋਕ ਸਭਾ ਚੋਣਾਂ ਲਈ ਵੀ ਤੁਸੀਂ ਸੀਟਾਂ ਦਾ ਬਟਵਾਰਾ ਕਰਨਾ ਐਕੀ ਸੀਟਾਂ ਵੱਧ ਤਾਂ ਨਹੀਂ ਦੇਣੀਆਂ ਉਹਨਾਂ ਨੇ ਇਸ ਲਈ ਜਿਹੜੇ ਮੌਜੂਦਾ ਲੀਡਰ ਛਾਲ ਮਾਰ ਰਹੇ ਦੇਖੋ ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਵੀ ਨਹੀਂ ਹੋਈ ਹੈਗੀ ਨਾ ਹੀ ਇੰਨੇ ਵੱਡੀ ਕੁਐਸਚਨ ਤੁਸੀਂ ਮੇਰੇ ਤੋਂ ਕਰ ਸਕਦੇ ਆ ਕਿਉਂਕਿ ਇਹ ਦੋ ਪਾਰਟੀਆਂ ਦੇ ਵਿਚਾਲੇ ਦੇ ਫੈਸਲੇ ਹੈਗੇ ਆ ਔਰ ਵੱਡੇ ਲੀਡਰਾਂ ਦੇ ਵਿਚਾਲੇ ਦੇ ਫੈਸਲੇ ਹੈਗੇ ਜਿੱਥੋਂ ਤੱਕ ਚੰਚਲ ਮਨੋਹਰ ਜੀ ਉਹਨਾਂ ਨੇ ਗੱਲ ਕੀਤੀ ਹੈ ਮੈਂ ਨਾ ਇਹਨਾਂ ਦੀ ਫਰਸਟ੍ਰੇਸ਼ਨ ਨੂੰ ਦੇਖ ਰਿਹਾ ਸੀ ਵੀ ਇਹਨਾਂ ਦੇ ਫਰਸਟ੍ਰੇਸ਼ਨ ਅੰਦਰੋਂ ਕਿਵੇਂ ਨਿਕਲ ਰਹੀ ਹੈ ਮੈਂ ਇਹਨਾਂ ਨੂੰ ਪਿੱਛੇ ਵੀ ਇੱਕ ਚੈਨਲ 'ਤੇ ਬੋਲਦੇ ਦੇਖਦੇ ਸੀ ਇਹਨਾਂ ਦੇ ਅੰਦਰ ਜਿਹੜੀ ਫਰਸਟ੍ਰੇਸ਼ਨ ਸੀ ਨਾ ਉਹ ਕੁਛ ਬੰਦਿਆਂ ਦੇ ਖਿਲਾਫ ਇੰਨੀ ਜ਼ਿਆਦਾ ਹੈਗੀ ਹੈ ਵਿਅਕਤੀ ਵਿਸ਼ੇਸ਼ ਦੇ ਖਿਲਾਫ ਇਹਨਾਂ ਨੇ ਸੈਂਡ ਮਾਫੀਆ ਵੀ ਸੀ ਸਾਰਾ ਮਾਫੀਆ ਵੀ ਸੀ ਅਸੀਂ ਗਲਤ ਸੀ ਸਾਰਾ ਕੁਛ ਅਸੀਂ ਗਲਤ ਕੀਤਾ ਸਾਨੂੰ ਅਗਲਿਆਂ ਨੇ ਕੱਢ ਕੇ ਤੀਜੇ ਨੰਬਰ 'ਤੇ ਬਿਠਾਤਾ ਅਸੈਪਟਡ ਅਸੀਂ ਮੰਨ ਲਿਆ ਅਸੀਂ ਸਾਰਾ ਕੁਛ ਉਹ ਕਰ ਲਿਆ
अज यह जेडी दे सोले गा रहे हैं बैठे कांग्रेस गवर्नमेंट दे इन्हां ने 18 महीनों दे विच केड़ा एक जे असी चंगा नहीं किया कांग्रेस ने भी चंगा नहीं किया कांग्रेस ने भी ओना ही नहीं कहना ਗੱਲ ਨਹੀਂ ਕਰਦਾ ਮੈਂ ਤਾਂ ਇਹਨਾਂ ਦੀ ਮਨੋਭਾਵਨਾ ਦੀ ਗੱਲ ਕਰ ਰਿਹਾ ਇਹ ਕਾਂਗਰਸੀ ਲੱਗਦੇ ਤੁਹਾਨੂੰ ਮੈਂ ਕੁਝ ਨਹੀਂ ਕਿਹਾ ਆਮ ਆਦੀ ਪਾਰਟੀ ਮੈਂ ਕੁਝ ਨਹੀਂ ਕਿਹਾ ਮੁੱਦੇ ਤੇ ਬੋਲੋ ਨਾ ਦੱਸੋ ਨਾ ਫਿਰ ਵਿਅਕਤੀ ਤੇ ਕਿਉਂ ਬੋਲ ਰਹੇ ਹੋ ਮੈਂ ਤਾਂ ਇਹ ਕਿਹਾ ਮੁੱਦੇ ਤੇ ਬੋਲੋ ਮੁੱਦੇ ਤੇ ਬੋਲੋ ਸਾਹਮਣੇ ਆਓ ਗੱਲ ਕਰੋ ਇਹ ਤੁਹਾਡਾ ਸੈਂਡ ਮਾਫੀਆ ਤੁਹਾਡਾ ਡਰਗ ਮਾਫੀਆ ਪਸੰਦ ਨਹੀਂ ਕਿ ਕਦੇ ਤੁਹਾਨੂੰ ਚੈਨਲ ਪਸੰਦ ਨਹੀਂ ਗਿਆ ਸਾਨੂੰ ਕੀ ਕਿਹਾ ਕਿਹੋ ਜਿਹੀ ਤੁਹਾਡੀਆਂ ਸੀਟਾਂ ਵੀ ਆਈਆਂ ਇੱਕ ਮਿੰਟ ਜੀ ਲੋਕਾਂ ਦੇ ਤੁਹਾਡੀ ਸਾਖ ਖਤਮ ਹੈ ਹੁਣ ਆ ਜਾਓ ਸੈਂਡ ਮਾਫੀਆ ਤੇ ਡਰਗ ਮਾਫੀਆ ਤੇ ਡਰਗ ਮਾਫੀਆ ਜਿਹੜਾ ਸਭ ਤੋਂ ਵੱਡਾ ਫੜਿਆ ਭੋਲਾ ਉਹ ਕਿਹੜੀ ਸਰਕਾਰ ਦੇ ਵਿੱਚ ਫੜਿਆ ਗਿਆ ਅੱਜ ਉਸ ਤੋਂ ਬਾਅਦ ਜਿਹੜੇ ਲੈਵਲ ਤੇ ਇਲੈਕਸ਼ਨ ਹੋਈ ਸੀ ਜਿਹੜਾ ਮੈਨੀਫੈਸਟੋ ਕਾਂਗਰਸ ਦਾ ਸੀ ਉਹਦੇ ਵਿੱਚੋਂ ਇੱਕ ਚੀਜ਼ ਦੱਸ ਦਿਓ ਦੇਖੋ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਬੁੱਕ ਪੜ੍ਹੀ ਦ ਪੀਪਲਸ ਮਹਾਰਾਜਾ ਜਿਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਪੂਰਵਜ ਕਿੱਧਰੋਂ ਆਏ ਕਿਸ ਤਰ੍ਹਾਂ ਆਏ ਔਰ ਇਸ ਪਰਿਵਾਰ ਨੂੰ ਇੱਕ ਮਿੰਟ ਇਸ ਪਰਿਵਾਰ ਨੂੰ ਇਹ ਮਾਣ ਪ੍ਰਾਪਤ ਹੈ ਕਿ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਦੇ ਪੂਰਵਜਾਂ ਨੂੰ ਆਪ ਅੰਮ੍ਰਿਤ ਛਕਾਇਆ ਔਰ ਉਸੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਗੁਟਕਾ ਹੱਥ ਦੇ ਵਿੱਚ ਖੜ ਕੇ ਲੈ ਕੇ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਰ ਰਹੇ ਆ ਕਿ 4 ਹਫ਼ਤੇ ਦੇ ਵਿੱਚ ਮੈਂ ਆਹ ਕਰ ਦੂੰ ਵਾਹ ਕਰ ਦੂੰ ਕਿੱਥੇ ਗਈਆਂ ਉਹ ਗੱਲਾਂ ਇਹ ਸਾਰਾ ਕੁਛ ਔਨ ਰਿਕਾਰਡ ਹੈ ਇਹ ਖੁਸ਼ਵੰਤ ਸਿੰਘ ਦੀ ਬੁੱਕ ਲਿਖੀ ਵੀ ਕੈਪਟਨ ਅਮਰਿੰਦਰ ਸਿੰਘ ਨੇ ਆਪ ਜਿਹੜੀ ਹੈਗੀ ਆ ਸਾਰੀ ਨਰੇਟ ਕਰਕੇ ਲਿਖਾਈ ਵੀ ਉਹ ਪੜ੍ਹ ਲਓ ਤੇ ਜੇ ਅੱਜ ਇਹ ਗੱਲਾਂ ਕਰ ਰਹੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾਇਆ ਵਾ ਹੋਵੇ ਉਹਨਾਂ ਉਸ ਪਰਿਵਾਰ ਨੂੰ ਔਰ ਉਹ ਗੁਟਕੇ ਵੜ ਕੇ ਝੂਠ ਬੋਲਦੇ ਹੋਣ ਕਾਂਗਰਸ ਦੀ ਕਿਤਾਬ ਦੇ ਵਿੱਚ ਕੀ ਲਿਖਿਆ ਇਹਦਾ ਮੁੱਦੇ ਨਾਲ ਕੋਈ ਸੰਬੰਧ ਹੈ ਮੁੱਦੇ ਨਾਲ ਬਹਿਸ ਹੋ ਰਹੀ ਹੈ ਜਿਹਦੇ ਤੇ ਬਹਿਸ ਹੋ ਰਹੀ ਹੈ ਕਾਂਗਰਸ ਦੇ ਇਤਿਹਾਸ ਤੇ ਲੋਕ ਸਵਾਲ ਕਰਨਗੇ ਸਵਾਲ ਇਹ ਹੈ 100 ਸਾਲ ਦਾ ਹੋ ਰਿਹਾ ਅਕਾਲੀ ਦਲ ਕਾਰਨੀ ਸਾਹਿਬ 100 ਸਾਲ ਦਾ ਹੋ ਰਿਹਾ ਅਕਾਲੀ ਦਲ ਅਕਾਲੀ ਦਲ ਦੇ 100 ਸਾਲ ਦੇ ਇਤਿਹਾਸ ਤੇ ਆ ਚੀਜ਼ਾਂ ਲਿਖੀਆਂ ਜਾਣਗੀਆਂ ਕੀ ਕਿਸੇ ਪਾਰਟੀ ਦੇ ਵਿੱਚ ਅਕਾਲੀ ਦਲ ਇਹੋ ਜਿਹਾ ਇਤਿਹਾਸ ਮੇਰੀ ਇੱਕ ਮਿੰਟ ਕੀ ਕਿਸੇ ਪਾਰਟੀ ਦੇ ਵਿੱਚ ਕਦੇ ਉਹਨਾਂ ਦੇ ਸੀਨੀਅਰ ਬੰਦੇ ਰੁੱਸੇ ਮਨਾਏ ਨਹੀਂ ਗਏ ਕੀ ਇਹ ਅੱਜ ਮੀਟਿੰਗਾਂ ਕਰਦੇ ਫਿਰਦੇ ਆਮ ਆਦਮੀ ਪਾਰਟੀ ਵਾਲੇ ਗਿੜਗਿੜਾਉਂਦੇ ਫਿਰਦੇ ਆ ਆਪਣੇ ਲੀਡਰਾਂ ਦੇ ਸਾਹਮਣੇ ਬਾਬੂ ਸਾਹਿਬ ਕਹੇ ਗਿੜਗਿੜਾਣ ਮੈਂ ਅਸੀਂ ਕੋਈ ਗੱਲ ਨਹੀਂ ਉਹਨਾਂ ਨੇ ਬਰਾਬਰ ਦੇ ਤਰ੍ਹਾਂ ਭੇਜਦੇ ਮੈਂ ਕਿਹਾ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਸਾਲ ਪੁਰਾਣੀ ਇਹ ਤਾਂ ਹੈ ਹੀ 5 ਸਾਲ ਪੁਰਾਣੀ ਓਏ ਬਰਾਬਰ ਦੇ ਹੈਗੇ ਆ ਉਹ ਜੇ ਚਲੇ ਵੀ ਗਏ ਬਰਾਬਰ ਦੇ ਆ ਜੇ ਉਹ ਚਲੇ ਵੀ ਗਏ ਗਿੜਗਿੜਾਣਾ ਗੱਲ ਨਾ ਕਰੋ ਬਰਾਬਰ ਦੇ ਉਹ ਚਲੇ ਗਏ ਜੇ ਤੁਸੀਂ ਗੱਲ ਕਰ ਗਏ ਤੁਸੀਂ ਗਿੜਗਿੜਾਉਂਦੇ ਛੋਟੇ ਪੁੱਤਰ ਲੈ ਕੇ ਕਿਵੇਂ ਕੱਢ ਕੇ ਮਾਰ ਮਾਰੇ ਕਾਨੀ ਸਾਹਿਬ ਹਾਂਜੀ ਕਾਨੀ ਸਾਹਿਬ ਲੀਡਰ ਅਸਤੀਫਾ ਦਿੰਦੇ ਆ ਲੀਡਰ ਪਾਰਟੀ ਚੋਂ ਜਾਂਦੇ ਤੁਸੀਂ ਠੀਕ ਕਹਿ ਰਹੇ ਹੋ ਪਰ ਜਦੋਂ ਬੇਅਦਬੀ ਵਾਲਾ ਮੁੱਦਾ ਹੋਵੇ ਬਰਗਾੜੀ ਕਾਂਡ ਦਾ ਉਸ ਨੂੰ ਇੱਕ ਵਾਰ ਸੁਣ ਤਾਂ ਲੋ ਧਾਰਨੀ ਸਾਹਿਬ ਸੁਣਦੇ ਕਿਉਂ ਨਹੀਂ ਤੁਸੀਂ ਜਦੋਂ ਵਜ੍ਹਾ ਇਹ ਦੱਸਿਆ ਜਾਵੇ ਜਿਹੜੀ ਆਪਦੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਹੈ ਉਸ ਤੇ ਸਵਾਲ ਉੱਠਣਗੇ ਪਿਛਲੇ ਡੇਢ ਆਪਣਾ ਜਦੋਂ ਜਿੰਨੀ ਦੇਰ ਸਰਕਾਰ ਰਹੀ ਉਹ ਕੁਐਸਚਨ ਉਦੋਂ ਕਿਉਂ ਨਹੀਂ ਉੱਠੇ ਗਏ ਰਿਪੋਰਟ ਵਿਚ ਆਇਆ ਕਿ ਸੁਮੇਧ ਸੈਨ ਪੱਤਰੇ ਸਵਾਲ ਤੁਹਾਡੇ ਤੇ ਤੁਸੀਂ ਤੋੜ ਰਹੇ ਹੋ ਅਕਾਲੀ ਦਲ ਦੇਖੋ ਮੈਨੂੰ ਤਾਂ ਜੇ ਕੋਈ ਨਾ ਲੱਗਦਾ ਹੈ ਹਿੰਮਤ ਹੈ ਜੀ ਅਕਾਲੀ ਦਲ ਨੂੰ ਤੋੜਨ ਦੀ ਆਪਣਾ ਆਪ ਸੰਭਾਲ ਲੈ ਜਵਾਬ ਆਪ ਹੀ ਲੈ ਦਿੱਤਾ ਜੀ ਆਪਣਾ ਆਪ ਸੰਭਾਲ ਲੈ ਕੋਈ ਹੱਥ ਨਹੀਂ ਦੇ ਆਪ ਇਹ ਜੋ ਹੋ ਰਿਹਾ ਆਪਣਾ ਆਪ ਸੰਭਾਲ ਲੈ ਆਪ ਦੀਆਂ ਜਿਹੜੀਆਂ ਆਪ ਦੇ ਗੁਨਾਹ ਕੀਤੇ ਨੇ ਆਪ ਦੇ ਜਿਹੜੇ ਇਹਨਾਂ ਨੇ ਕਾਲੇ ਕੁਕਰਮ ਕੀਤੇ ਨੇ ਅਕਾਲ ਤਖਤ ਜਿਹਾ ਸਾਹਮਣੇ ਆ ਰਿਹਾ ਹੈ ਅਕਾਲ ਤਖਤ ਢਹਿ ਢੇਰੀ ਕਰਨ ਵਾਲੇ ਇਹ ਤੋਂ ਬੜੇ ਬੜੇ ਗੁਨਾਹ ਇਹ ਜਵਾਬ ਆਪ ਹੀ ਆ ਰਿਹਾ ਨਾ ਕਾਂਗਰਸ ਵਾਲੇ ਬੋਲ ਰਹੇ ਬਾ ਤੁਸੀਂ ਤਾਂ ਬੋਲਦੇ ਹੀ ਨਹੀਂ ਚੱਲੇ ਲੇਕਿਨ ਮੈਂ ਇੱਕ ਤੁਹਾਨੂੰ ਕਹਿਣ ਲੱਗਿਆ ਕੇਪੀ ਜੀ ਆ ਹੁਣ ਕਿ ਤੁਹਾਡੀ ਡਿਬੇਟ ਅੱਜ ਡੀਰੇਲ ਕਰਨ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਹੋ ਰਹੇ ਨਹੀਂ ਡਰੇਲ ਹੋ ਨਹੀਂ ਰਹੀ ਨਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਫੌਜ ਭੇਜੀ ਗਈ ਸੀ ਉਹ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਰਜਾਮੰਦੀ ਨਾਲ ਭੇਜੀ ਗਈ ਸੀ ਹਰਮੰਦਰ ਸਾਹਿਬ 'ਚ ਹਾਂ ਸਤਿ ਸ਼੍ਰੀ ਅਕਾਲ ਇੰਦਰਾ ਗਾਂਧੀ ਦਾ ਕੋਈ ਰੋਲ ਨਹੀਂ ਸੀ ਅਕਾਲੀ ਦਲ ਜਿਵੇਂ ਧਾਰਨੀ ਸਾਹਿਬ ਨੇ ਕਿਹਾ ਸੀ ਕਿਉਂ ਮਾਫੀ ਮੰਗੇ ਕਿਸੇ ਦੇ ਕਹਿਣ ਦੇ ਚਲੋ ਅਸੀਂ ਨਹੀਂ ਕਹਿੰਦੇ ਤੁਸੀਂ ਕਿਸੇ ਦੇ ਕਹਿਣ ਦੇ ਮਾਫੀ ਮੰਗੋ ਪਰ ਮੇਨ ਕੁਐਸਚਨ ਇਹ ਉੱਠਦਾ ਹੈ
कि सरदार प्रकाश सिंह बादल सुखबीर सिंह बादल विक्रम मजीठिया जी उन्हें अगे जाके माफी मंगन जिन्होंने लिफाफे से कढ़ कढ़ जत्थेदार लाने हैं जिन्होंने लिफाफे से कढ़ कढ़ एस जी पी प्रधान लाने हैं उन्हें अगे माफी मंगन उन्हें अगे किवें झुक जाने ये मेन क्वेश्चन यह है वो सिर्फ इसी करके नहीं जाना चाहते उत्थे मर्यादा रखी बरगाड़ी जो किया गुरु घर की मर्यादा रखी सतवीर बालिया जी गुरु घर अपनी राजनीति वास्ते यूज कर रहे पब्लिक जान चुकी है ताही पब्लिक घेर घेर के जनता की कचहरी के जनता की सत्त है जिमें जिमें सवाल अगे वादा जाएगा असी चर्चा करते रहेंगे क्योंकि श्रोमणी अकाली दल बहुत पुरानी पार्टी है जो पुरानी पार्टी पुराने बंदे जाने शुरू हो जाए फिर चर्चा वह मंगते हैं तो चर्चा असी करते रहेंगे बहुत धन्यवाद।